जस्टिव देख रहे हो तुसीं, मैं के पी सिंह तुहाड़ा स्वागत करदा। दिल्ली नतीजियां तों बाद, दिल्ली दे चोण नतीजियां तों बाद दिल्ली दंगियां ने इहो जी सियासत कीती ते इहो जी सियासत करवाई जिस नाल देश विच एक नफरत वाली राजनीति दा उबाल आ जिहड़ा होर वध गया। पर इहनां सारे सवालां दे विचाले सदन दे विच बहस दा मौका रख्या गया होली दे त्यौहार तों बाद। उहदी वजह वी दस्सी गई कि होली दे त्यौहार तों बाद इह बहस क्यों कीती गई, पर ਉਹ ਸਾਰੀਆਂ ਚੀਜ਼ਾਂ ਨੂੰ ਪਾਸੇ ਰੱਖ ਕੇ ਜੋ ਗ੍ਰਹਿ ਮੰਤਰਾਲੇ ਵੱਲੋਂ ਗ੍ਰਹਿ ਮੰਤਰੀ ਵੱਲੋਂ ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਹੈਗਾ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ, ਉਸ ਬਿਆਨ 'ਤੇ ਘਮਸਾਨ ਮਚਿਆ ਹੋਇਆ। ਅਮਿਤ ਸ਼ਾਹ ਹੋਰਾਂ ਨੇ ਕਿਹਾ ਕਿ 36 ਘੰਟਿਆਂ ਵਿੱਚ ਪੁਲਿਸ ਨੇ ਇਹਨਾਂ ਦੰਗਿਆਂ ਨੂੰ ਕਾਬੂ ਕਰ ਲਿਆ। ਵਿਰੋਧੀ ਕਹਿ ਰਹੇ ਆ ਕਿ ਤੁਸੀਂ ਨਫ਼ਰਤ ਵਾਲੀ ਪੋਲਿਟਿਕਸ ਕਰਦੇ ਹੋ, ਜਦਕਿ ਅਮਿਤ ਸ਼ਾਹ ਨੇ ਮੋੜਵਾਂ ਜਵਾਬ ਵਿਰੋਧੀਆਂ ਨੂੰ ਦਿੱਤਾ। ਇਹਨਾਂ ਸਾਰੇ ਸਵਾਲਾਂ ਦੇ ਵਿਚਾਲੇ ਇੱਕ ਸਵਾਲ ਪੁੱਛਣ ਲਾਜ਼ਮੀ ਹੈ ਅਤੇ ਉਹ ਵਾਰ ਵਾਰ ਪੁੱਛਿਆ ਜਾਵੇਗਾ ਅਤੇ ਅਸੀਂ ਵੀ ਅੱਜ ਉਹੀ ਪੁੱਛਾਂਗੇ। ਦਿੱਲੀ ਦੰਗਿਆਂ ਦੀ ਕ੍ਰੋਨੋਲੋਜੀ ਹੈ ਕੀ? ਲੋਕ ਸਭਾ ਵਿੱਚ ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕੀ ਹੈ, ਪਹਿਲਾਂ ਸੁਣ ਲਈਏ। ਸਵਾਲ ਕਰੇ ਕਿ ਪੁਲਿਸ ਕਿਆ ਕਰ ਰਹੀ ਸੀ। ਮਾਨਯ ਅਧਿਆਪਕ ਜੀ, ਦਿੱਲੀ ਕੀ ਜਨਸੰਖਿਆ 1.70 ਕਰੋੜ ਹੈ, 1.70 ਕਰੋੜ, और जहां दंगा हुआ वहां की आबादी 20 लाख। पुलिस का सबसे बड़ा काम था और मैं इसके लिए दिल्ली पुलिस को प्रशंसा भी करना चाहता हूं और शाबाशी भी देना चाहता हूं। इसको दिल्ली में स्प्रेड नहीं होने देना ये बहुत बड़ी जिम्मेदारी थी और मैं मानता हूं कि इसको बहुत अच्छे तरीके से दिल्ली पुलिस ने निभाया है। देश की जनता को कहना चाहता हूं कि जिन्होंने भी दंगा करने की हिमाकत की है वो कानून की गिरफ्त से इधर उधर एक इंच भी भाग नहीं पाएंगे। आज मैं सदन के सामने कहना चाहता हूं कि कितने हिंदू मरे, कितने मुसलमान मरे, कितने दुकानें हिंदुओं की जली, कितनी दुकानें मुसलमानों की जली, कितने घर जले, मानो मैं आंकड़ा जरूर देता हूं, 52 भारतीयों की मृत्यु हुई। मैं हिंदू मुसलमान में नहीं मानता, 52 भारतीयों की मृत्यु हुई है, 526 भारतीय घायल हुए हैं, 371 भारतीयों की दुकानें जली हैं और 142 भारतीयों के घर जले हैं। ये सदन को भी हम हिंदू मुसलमान में बांटेंगे क्या? मान्यवर, दो SIT की टीमें बनाई हैं जो सीनियर मोस्ट पुलिस अफसरों की अध्यक्षता में बनी है, जो 49 के आसपास सीरियस टाइप के गुनाहों की जांच करेगी। मान्यवर, 49 आर्म्स एक्ट के केसेस हमने रजिस्टर्ड किए हैं, 49 से ज्यादा, और लगभग 152 आर्म्स भी इतने कम समय में रिकवर करे हैं जो दंगे के अंदर उपयोग में आए। 14 दिसंबर को रामलीला मैदान में एक पार्टी बड़ी रैली करती है, NTCA रैली। रैली में पार्टी के अध्यक्ष महोदय भाषण करते हैं कि घर के बाहर निकलो, आर पार की लड़ाई निकलो। ये 14 दिसंबर की रैली के बाद 16 दिसंबर को शाहीन बाग का धरना शुरू हो गया और वहीं से ये चीज की मान्यवर शुरुआत। बड़ा सवाल इको पूछा जाएगा इस डिबेट के, बड़ा सवाल यह पूछा जाएगा कि दिल्ली दंगिया के शाह के जवाब ने किस किस सवालों के कटहरे खड़ा किया। इस सवाल से बहस करेंगे, पैनल साड़ा मौजूद है, उन्होंने तारुफ करा रहे हैं प्रसम मजीत सिंह, पोलिटिकल एनालिस्ट ने। प्रसम मजीत सिंह बहुत स्वागत है। गुरप्रीत सिंह ढिल्लों BJP के बुलाए हैं, ढिल्लों साहब बहुत स्वागत है। रंजीता मेहता कांग्रेस के स्पोक्सपर्सन ने, रंजीता मेहता बहुत स्वागत है। इकबाल सिंह आम आदमी पार्टी बुला रहे हैं, इकबाल सिंह बहुत स्वागत है। दिल्ली में सरकार है इसलिए सद्य। रंजीता मेहता, पहला सवाल तुम्हें करना चाहूँगा। रंजीता मेहता, सवाल वैसे सरकार को बनते हैं पर सवाल तो आ गया कि ਤੁਹਾਡੇ ਲੀਡਰਾਂ ਨੇ ਇੱਕ ਰੈਲੀ ਦੇ ਵਿੱਚ ਕਹਿਤਾ ਕਿ ਬਾਹਰ ਨਿਕਲੋ ਅਤੇ ਬਾਹਰ ਨਿਕਲਣ ਤੋਂ ਬਾਅਦ ਹੀ ਇਹ ਸਭ ਕੁਝ ਹੋਇਆ ਦੰਗੇ ਪੜ ਕੇ। ਰਣਜੀਤਾ ਮਹਿਤਾ, ਬੜੀ ਤਾਜੁਬ ਦੀ ਗੱਲ ਹੈ ਕਿ ਤੁਸੀਂ ਇਹ ਸਵਾਲ ਮੈਨੂੰ ਕਰ ਰਹੇ ਹੋ ਕਿ 14 ਦਸੰਬਰ ਨੂੰ ਇੱਕ ਰੈਲੀ ਹੋਈ, ਉਸ ਰੈਲੀ ਦੇ ਵਿੱਚ ਅਗਰ ਸੋਨੀਆ ਜੀ ਨੇ ਕੁਝ ਕਿਹਾ ਤਾਂ ਉਹ ਤਾਂ ਸਾਰਿਆਂ ਨੂੰ ਯਾਦ ਹੈ। ਉਹ 3 ਮਹੀਨਿਆਂ ਬਾਅਦ ਜਦੋਂ ਦੰਗੇ ਹੋ ਰਹੇ ਨੇ ਔਰ ਉਹ ਦੰਗਿਆਂ ਤੋਂ ਪਹਿਲਾਂ ਕਪਿਲ ਮਿਸ਼ਰਾ ਕੀ ਕਹਿ ਰਿਹਾ ਹੈ, ਅਨੁਰਾਗ ਅਗਰਵਾਲ ਕੀ ਕਹਿ ਰਿਹਾ ਹੈ, ਪਰਵੇਸ਼ ਵਰਮਾ ਕੀ ਕਹਿ ਰਿਹਾ ਹੈ ਔਰ ਹਮਾਰੇ ਔਰ ਸਾਡੇ ਜਿਹੜੇ ਗ੍ਰਹਿ ਮੰਤਰੀ ਹੈ ਉਹ ਕਿਹਨੂੰ ਕਰੰਟ ਲਾਉਣ ਦੀ ਗੱਲ ਕਰ ਰਹੇ ਨੇ, ਉਹਦੇ ਬਾਰੇ ਕੋਈ ਜ਼ਿਕਰ ਹੀ ਨਹੀਂ। ਜਿਸ ਉਹ ਧਰਨਾ ਪ੍ਰਦਰਸ਼ਨ ਤਾਂ ਲਗਾਤਾਰ ਹਰ ਜਗ੍ਹਾ ਤੇ ਹੁੰਦੇ ਆਏ ਨੇ ਔਰ ਹੁੰਦੇ ਰਹੇ ਨੇ, ਪਰ ਜਿਸ ਤਰੀਕੇ ਨਾਲ ਹਿੰਸਾਤਮਕ ਇਹਨੂੰ ਮੋੜ ਦਿੱਤਾ ਗਿਆ, ਜਿਸ ਤਰੀਕੇ ਨਾਲ ਕਪਿਲ ਮਿਸ਼ਰਾ ਨੇ ਉੱਥੇ ਜਾ ਕੇ
पूरी पूरी कोशिश की जिते बैठे से लोग धरने के उपर बराबर उन्होंने धरना लाया विरोध के उन्होंने उपर कोई एक्शन नहीं। और ताजुब की गल तो यह देखो कि जेडे जज साहब ने जजमेंट करनी सी जिन्होंने ये इल्जाम नु स्वीकार किया कि कपिल मिश्रा अनुराग ठाकुर और प्रवेश वर्मा ने जो जो बोलिया जो जो स्पीचा दितियां और उन्होंने वकील कहते सी सुनिया ही नहीं उन्होंने जब कहा गया कि तुम उत्थे सुनवाओ और सुनवाने तो बाद रात 12:30 बजे तबादला करता आर्गूमेंट आ गया जी। तो एक सवाल का होर जवाब दे दो तुम कह रहे हो कि बीजेपी के लीडर ने सब कुछ करवाया पुलिस भी नाल रली हुई सी मैं नहीं कहती जी उन्होंने खुद के सांसद कह रहे ने और उत्थे सभा च खड़े होकर कह रहे ने मीनाक्षी लेखी खुद ये गल बोल रही हैगी है कि पुलिस तमाशा देखती रही पुलिस ने डिले किया पुलिस खामोश बैठी सी और पुलिस इस गल का इंतजार कर दी है कि जब तक दंगे हिंसात्मक ना हो जन तब तक वो एक्शन वोट सांसद कह रहे हैं। मेरी तकीद है बहुत आराम गल करियो संजीदा चर्चा करनी चाहिए गुर पटेलो जी तुहानू भी खास तौर पर तकीद हैगी दोनों वड्डियां पार्टियां गुर पटेलो तुम पुलिस को शाबाशी दे रहे हो यह पहला पहला सवाल सुन लो पूरा असुद्दीन अवेसी कहते हैं कि कई कमेटियां ने कहा कि 24 घंटे तो ज़्यादा जो दंगे होंगे इनका मतलब है सरकार का हाथ उन्होंने अमित शाह खुद सदन के मान रहे हैं कि 36 घंटे काबू किया गया हूँ ये सरकार स्पोंसर्ड है जो गल कह रहे हैं तुम पुलिस की पिट थापड़ रहे हो। पहली गल तो असुद्दीन अवेसी कोई गरंटी कार्ड नहीं है कि जो कह रहा तो उही सारा कुछ सच उन्होंने सर हवाला दिता एक उन्होंने सर हवाला दिता कई कमेटियां हवाला हाँ। हवाला जिहड़ा उन्होंने दिता वो केड़ी सिचुएशन दा दिता है ये सोचने वाली गल है दिल्ली जिहड़े इलाके दे विच दंगे भड़के है एक तो उहदा जिहड़ी लोकेशन है वो इदां दी है कि उत्थे बड़ियां सकरी गलियां बहुत पतले रस्ते और बहुत थिक आबादी उत्थे रहिंदी है जिहड़ी भी चीज़ नूं कंट्रोल करन दे विच समां लग्गिया और ये चेन रिएक्शन हुंदा गया और सिर्फ ये 6 थाना क्षेत्रों के उस तो बाद दस्या गया कि 10 थाना क्षेत्रों तक ये फैलिया और दिल्ली पुलिस का बड़ा रोल सी। मेरी गल मैं जी मैं करदा दुरुस्त भी करदा 100 तो वध पुलिस स्टेशन है वो पहला 6 दे उत्ते फिर वो वध के थोड़ा जा 10 तक फिर 12 तक आया और ये मैं करैक्ट कर देना दिल्ली दा 4% खेत्र 13% आबादी 12 थाने तक हिंसा रुकी रही अमित शाह हाँ 20 लाख की आबादी तकरीबन अफेक्टेड हुई है और इनू स्प्रेड ना हो वास्ते दिल्ली पुलिस ने जो किया उन्होंने ओदी शाबाशी दी है। मैं गुरप ढिल्लो और दूजी गल गुरप ढिल्लो मैं एक सवाल तुहानू करना चाहुंदा कि इंटेलिजेंस फेलियर है इहदे च कोई मैं पहले ही दसदा जिद्दां इन्हां ने हुणे मैडम ने कहता 14 फरवरी जी इन्होंने भाषण दिता सोनिया गांधी जी ने क्लीयर रंजीता मेहता वाल क्यों चले गए मैं सवाल कर रहा हूं गुरप ढिल्लो मैं सवाल कर रहा हूं इंटेलिजेंस फेलियर सी सरकार मानती है नहीं इंटेलिजेंस फेरियल नहीं कह सकते इस चीज नूं कंट्रोल करदे सोनिया गांधी दे बयान नूं आधार बना के सारा कुछ कह रहे हो गुरप्रीत सुन लो पूरी गल जे सोनिया गांधी दे बयान नूं आधार बना के कह रहे हो तो मैं सोनिया गांधी दे बयान तो बाद हिंसा भड़कनी सी दंगे होने सी सोची समझी साजिश ओपोजिशन ने कीती होई सी बड़ा प्री प्लैंड इन्होंने करके और इन्नी इहनूं गायंता नाल समान इकट्ठा कीता गया पत्थर इकट्ठे कीते गए पेट्रोल बंब इन्हां दे जिहड़े लीडरां दे घरां चों मिलदे ने आम आदमी पार्टी दे जां कांग्रेस वालेयां दे वी विच कई बहुत सारे नाम अजे हौली हौली खुलासे हो रहे हैं विरोधियों दी सियासत दे के तुसीं फेल हो गए पूरा ये कोई फेल नहीं होए इंटेलिजेंस फेलियर नहीं होया विरोधियों दी सियासत दे के फेल हो गए नहीं है हां फिर ये इन्हां दे समय दे उत्ते 3 दिन लगातार दिल्ली दे विच सिखां नूं मारदे जांदा रहा सीगा 3000 तों वध कतल शरेआम दिल्ली च कीते गए सीगे और इन्हां नूं शर्म नहीं आंदी जिहड़ी ये गल करदे ने बींगा बींगा इन्नी इह साड़िया सारा कुछ तुसीं है क्योंकि तुहाडे कांग्रेस दे पेट च तकलीफ सी राजनीति कर रहे एक मैं छोटा ब्रेक तो बाद वापस आऊंगा बहुत सारे सवाल है जिहड़े सियासतदानां दे होने जरूरी है।
पर यह सवाल होना लाजमी हैगा कि दिल्ली दंगों की क्रोनोलॉजी है की है, क्योंकि सवाल जो उठता कि फेस आइडेंटिफिकेशन सॉफ्टवेयर राही यह सारा कुछ चैक कर लिया जाएगा, जाँच होगी, एस आई टी बना दी गई है, पर जो दिल्ली पुलिस को शाबाशी दी जाती है फिर यह समझना मुश्किल नहीं है कि जाँच कि दिशा वल वधेगी। ब्रेक तो वापस आ रहे सवाल असं यह पूछ रहे हैं कि दिल्ली दंगे के शाह के जवाब ने किस किस सवालों के खटारे खड़ा किया, इस सवाल से असं बहस कर रहे हैं, पर इस सब के विचाले विरोधी की कह रहे हैं शाह के बयान तो बाद पहले भी सुन लें। इस दंग के सबसे बड़ा वजह होते आपका लापरवाही। आप कहते कि हम हिंदुस्तान को सारे दुनिया में शिखर में पहुंचाऊंगा, बाद बात में पाकिस्तान को उड़ा देते हैं, टेररिस्ट के खिलाफ आवाज उठाते हैं, हम भी समर्थन करते हैं आपको, टेररिस्ट को खत्म करो, पाकिस्तान की किस तरीके की हरकत को किसी हालत में बर्दाश्त नहीं किया जाएगा। लेकिन आप खुद सोचो कि जब हम हिंदुस्तान से जाकर बालाकोट में एयर स्ट्राइक करते हैं उसकी हिम्मत हमारा है, तो हम दिल्ली की दंगा को क्या रोक नहीं सकते थे। सर पर एक कोरोना वायरस चल रहा है और उसकी बुनियाद हमें अभी नहीं मालूम हुई, अभी रिसर्च हो रही है। इतना जरूर मालूम है कि वुहान से वो शुरू हुआ था और विश्व में फैल रहा है और एक वायरस यहां चल रहा है। ये ऐसा कम्युनल वायरस है, वो तेजी से बढ़ावा उसको मिल रहा है। चुनाव के बाद वो गृह मंत्री सिर्फ भाजपा के नहीं है, हमारे भी गृह मंत्री, उनसे आग्रह, दंगों में जो जाने गई हैं, जो सामाजिक ताना बाना टूटा, चाहे मंदिर को क्षति हुई हो या मस्जिद को क्षति हुई हो, चाहे जान हिंदुओं की गई हो मुसलमानों की गई हो, हिंदुस्तानी खून बहा है और वो हिंदुस्तानी खून किन वजहों से बहा है उसमें मैं चाहूंगा कि माननीय गृह मंत्री जी ईमानदारी से बात करें। ऐसा लग रहा था कि गृह मंत्री अंतरिक्ष में मौजूद थे और उनको कोई जानकारी नहीं थी। कह रहे 300 लोग उत्तर प्रदेश से आ गए। अरे भाई 300 लोग कहां से आ गए उत्तर प्रदेश से? उत्तर प्रदेश में तो आपका शासन है, भारतीय जनता पार्टी का राज है, कौन लोग हैं वो जो आए? आप कह रहे हो यहां भड़काऊ भाषण दिए गए, कौन लोग हैं जिन्होंने भड़काऊ भाषण दिया? वो आपके सांसद हैं, आपकी पार्टी के नेता हैं, आपको उनके खिलाफ कार्रवाई करनी चाहिए। 53 से ज्यादा लोगों की जान चली गई, पुलिस वाले घायल हुए, पुलिस वालों की जान गई, लोगों के दुकान जलाए गए, मकान जलाए गए, हिंदू मारे गए, मुसलमान मारे गए, सबका नुकसान हुआ लेकिन आपका फायदा हुआ। बड़े आराम से और खुल्लम खुला उन्होंने दिल्ली पुलिस को बचाया है और दिल्ली पुलिस का रोल ये था कि उन्हीं की वजह से पूरा दंगा हुआ। वो बड़े फ़खर से कह रहे हैं कि 36 घंटे में इस कम्युनल कार्नेज को रोका गया। तारीख और इंक्वायरी कमीशन ये बताते हैं कि 24 घंटे से ज़्यादा अगर कम्युनल कार्नेज करता चलता है तो उसमें सरकार और पुलिस की मिली भगत से ही दंगाइयों को मौका मिलता है। तो अमित शाह दिल्ली पुलिस को बचाने का मकसद एक ही है कि वो नहीं चाहते कि इंसाफ मिले और ख़ास तौर से उन मुसलमानों को जिन्होंने अपनी जानों को गंवाया, जिनके घर जला दिए गए, जिनके कारोबार ख़त्म किया गया। इकबाल सिंह आम आदमी पार्टी तो है इन्हें सरकार है उत्थे दिल्ली दे विच। इकबाल सिंह जो कांग्रेस वालों बयान दिता गया कम्युनल वायरस है तुम इस इतफाक रखते हो? नहीं बिल्कुल इतफाक रखते हैं। तो कम्युनल वायरस के हिस्सेदार तुम भी हो फिर? नहीं असी तो कदम हेट स्पीच की नहीं साड़ी नहीं हेट स्पीच नहीं तो ताहिर हुसैन का नाम है बच्चा नहीं है असं तो कहने फांसी ला दो असं कदम पक् नहीं एक कह के तुम आप देखो फांसी थोड़ी हो सकते हो ना फांसी ला दो फिर की करिए एक मिनट गुरप ढिलो फिर साहि पास हो जाइए नहीं फिर केजरीवाल का हाथ है क्यों हिंदू मरे चाहे मुसलमान मरे इंसान मरिया उथे खून इंसान का बिहा बंटते क्यों है जिहड़ी पता ही ताहिर हुसैन इहो जी चीजां दे विच इन्वॉल्वमेंट मैं कहना फांसी लाओ चौराहे च उहनूं असीं कदों कहा जो 3 महीने का पता धरना लग्या होया थोड़े को फोर्स पूरी उत्थे होनी चाहिए
ਹੱਦ ਵਾ ਵਾ ਕੀ ਵਾ ਕਹਿ ਕੇ ਸਰ ਨਹੀਂ ਜਵਾਬ ਤਿੰਨ ਮਹੀਨਿਆਂ ਤੋਂ ਉੱਥੇ ਧਰਨਾ ਲੱਗਿਆ ਹੋਇਆ ਸੀਗਾ, ਉੱਥੇ ਪੂਰੀ ਪੁਲਿਸ ਫੋਰਸ ਚਾਹੀਦੀ ਸੀਗੀ, ਤੁਸੀਂ ਕਹਿ ਰਹੇ ਹੋ ਨਾ ਬਿਲਕੁਲ, ਇਹਦਾ ਮਤਲਬ ਤੁਹਾਨੂੰ ਲੱਗਦਾ ਕਿ ਸ਼ਾਹੀਨ ਬਾਗ ਦੀ ਕ੍ਰੋਨੋਲੋਜੀ ਇਸ ਨਾਲ ਜੁੜਦੀ ਆ, ਤੁਸੀਂ ਐਡਮਿਟ ਕਰ ਰਹੇ ਹੋ ਇਸ ਨੂੰ? ਬਿਲਕੁਲ ਜੁੜਦੀ ਆ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਸਰ, ਬਰਿਆਨੀਆਂ ਵੀ ਇਹੋ ਭੇਜਦੇ ਸਰ। ਠੀਕ ਹੈ ਠੀਕ ਹੈ, ਪ੍ਰਸਮਜੀਤ ਸਿੰਘ, ਇਕਬਾਲ ਸਿੰਘ ਦੇ ਬਿਆਨ ਦਾ ਇਤਫਾਕ ਰੱਖਦੇ ਹੋ ਤੁਸੀਂ? ਦੇਖੋ ਇਹ ਤਾਂ ਪਤਾ ਨਹੀਂ ਕਿਉਂ ਇਹ ਕਿਸ ਤਰ੍ਹਾਂ ਕਹਿ ਰਹੇ ਆ, ਪਰ ਜਿਹੜੀ ਮੇਰੀ ਅੰਡਰਸਟੈਂਡਿੰਗ ਹੈ ਇਹ ਤੇ ਅਮਿਤ ਸ਼ਾਹ ਦਾ ਜਿੰਨਾ ਹੀ ਬਿਆਨ ਹੈ ਨਾ ਬੜਾ ਅਜੀਬ ਜਿਹਾ ਥੋੜਾ ਜਿਹਾ ਲੱਗਦਾ। ਸਰ ਮੈਨੂੰ ਪ੍ਰਸਮਜੀਤ ਸਿੰਘ ਪਹਿਲਾਂ ਸਮਝਾ ਦਿਓ, ਆਮ ਆਦਮੀ ਪਾਰਟੀ ਦੇ ਬੁਲਾਰੇ ਇਹ ਗੱਲ ਕਹਿ ਰਹੇ ਆ ਕਿ ਤਿੰਨ ਮਹੀਨਿਆਂ ਤੋਂ ਧਰਨਾ ਲੱਗਿਆ ਸੀ, ਉੱਥੇ ਪੁਲਿਸ ਫੋਰਸ ਪੂਰੀ ਚਾਹੀਦੀ ਸੀ, ਛੋਟੀ ਜਿਹੀ ਦਿੱਲੀ ਇਹਨਾਂ ਨੂੰ ਸਾਂਭੀ ਨਹੀਂ ਗਈ, ਉਹ ਸ਼ਾਹੀਨ ਬਾਗ ਨੂੰ ਇਹਨਾਂ ਦੰਗਿਆਂ ਦੇ ਨਾਲ ਜੋੜ ਕੇ ਦੇਖ ਰਿਹਾ, ਜਿਵੇਂ ਕਿ ਗ੍ਰਹਿ ਮੰਤਰਾਲੇ ਨੇ ਜਾਂ ਗ੍ਰਹਿ ਮੰਤਰੀ ਨੇ ਜੋੜ ਕੇ ਦੇਖਿਆ। ਨਹੀਂ ਪਤਾ ਨਹੀਂ ਕਿਉਂ ਕਹਿ ਰਹੇ ਆ, ਨਹੀਂ ਉਹ ਨਹੀਂ ਇਹ ਗੱਲ ਕਹਿ ਰਹੇ, ਮੇਰਾ ਖਿਆਲ ਨਹੀਂ ਹੈ ਇੱਟਾਂ ਪੱਥਰ ਚਲਾਏ ਆ, ਉਹ ਦੋਨਾਂ ਨੂੰ ਬਰਾਬਰ ਨਾ ਕਹੋ ਤੁਸੀਂ। ਤੁਸੀਂ ਸਰ ਤੁਸੀਂ ਕਹਿ ਰਹੇ ਹੋ ਮੈਂ ਨਹੀਂ ਕਹਿ ਰਿਹਾ, ਇੱਟਾਂ ਪੱਥਰ ਚਲਾਏ ਆ, ਵੀਡੀਓ ਆ ਗਈ ਹੈ, ਇੱਕ ਮਿੰਟ ਇੱਕ ਮਿੰਟ ਵਰਪੀ ਲੋ ਵਰਪੀ ਲੋ ਸ਼ਾਹੀਨ ਬਾਗ ਨੂੰ ਸਪੋਰਟ ਕਰਦੇ ਹੋ, ਰੋਕਣਾ ਚਾਹੀਦਾ, ਇੱਦਾਂ ਨਾ ਕਰੋ, ਇੱਦਾਂ ਨਾ ਕਰੋ ਨਾ, ਮੈਂ ਇੱਦਾਂ ਨਹੀਂ ਕਰਦਾ। ਤੁਸੀਂ ਜਵਾਬ ਦਿਓ। ਨਹੀਂ ਮੈਨੂੰ ਬੜਾ ਅਜੀਬ ਲੱਗਦਾ ਕਿ ਇਹ ਆਪਣੇ ਆਪ ਨੂੰ ਬੀਜੇਪੀ ਦੇ ਬਰਾਬਰ ਕਿਉਂ ਖੜਾ ਕਰਦੇ ਆ, ਬੀਜੇਪੀ ਤੇ ਜਿਹੜਾ ਰੌਲਾ ਪਾ ਹੀ ਰਹੀ ਹੈ। ਕਾਂਗਰਸ ਨੇ 14 ਤਰੀਕ ਨੂੰ ਕਿਹਾ ਕਿ ਜਿਹੜਾ ਜਿਸ ਕਿਸਮ ਨਾਲ ਸੰਵਿਧਾਨ ਦੇ ਉੱਤੇ ਹਮਲਾ ਹੋਇਆ ਔਰ ਜਿਸ ਕਿਸਮ ਨਾਲ ਮੁਸਲਿਮ ਸਮੁਦਾਇ ਨੂੰ CAA ਤੋਂ ਬਾਹਰ ਰੱਖਿਆ ਗਿਆ, ਇਸ ਸੰਵਿਧਾਨ ਨੂੰ ਹੌਲੀ ਹੌਲੀ ਖਤਮ ਕੀਤਾ ਜਾਊਗਾ, ਇਹ ਉਹਦਾ ਮੇਨ ਮੁੱਦਾ ਸੀਗਾ। ਔਰ ਇਸ ਢੰਗ ਨਾਲ ਫਿਰਕਿਆਂ ਦੇ ਵਿੱਚ ਫਿਰਕਾ ਪ੍ਰਸਤੀ ਵਧੂਗੀ ਔਰ ਇੱਕ ਕਿਸਮ ਦਾ ਦੇਸ਼ ਦੇ ਵਿੱਚ ਜਿਹੜੀ ਇੱਕ ਆਪਸੀ ਸੰਤੁਲਨ ਹੈਗਾ ਜਾਂ ਪਿਆਰ ਹੈ ਜਾਂ ਭਾਈਚਾਰਾ ਹੈ ਉਹਦੇ ਵਿੱਚ ਦਰਾੜ ਆਊਗੀ। ਇਸ ਗੱਲ ਦੀ ਉਹਨਾਂ ਨੇ ਆਰ ਪਾਰ ਦੀ ਲੜਾਈ ਦਾ ਸ਼ਬਦ, ਉਹ ਸ਼ਬਦ ਨੂੰ ਚੁੱਕ ਕੇ ਕਹਿੰਦੇ ਕਿ ਅਗਲੇ ਦਿਨ ਸ਼ਾਹੀਨ ਬਾਗ ਇਸ ਕਰਕੇ ਬੈਠ ਗਏ ਕਿਉਂਕਿ ਕਾਂਗਰਸ ਨੇ ਇੰਨਾ ਚਿਰ ਔਰਤਾਂ ਤੋਂ ਲੈ ਕੇ ਬੱਚੀਆਂ ਘਰਾਂ ਚ ਕੰਮ ਕਰਨ ਵਾਲੀਆਂ, ਉਹ ਵੀ ਮੁਸਲਿਮ ਔਰਤਾਂ ਜਿਹੜੀਆਂ ਕਦੀ ਜਿਹੜੀਆਂ ਪਰਦੇ ਤੋਂ ਬਾਹਰ ਨਹੀਂ ਆਉਂਦੀਆਂ, ਉਹ ਬੈਠ ਕੇ ਸਾਰੀ ਜੱਗ ਜਹਾਨ ਉੱਥੇ ਜਾ ਕੇ ਭਾਸ਼ਣ ਦੇ ਕੇ ਆਇਆ, ਅਸੀਂ ਵੀ ਦੇ ਕੇ ਆਏ, ਕਿਸਾਨ ਪੰਜਾਬ ਦੇ ਕੇ ਆਏ ਉੱਥੇ ਭਾਸ਼ਣ, ਹੋਰ ਸਾਰੇ ਵੱਡੇ ਵੱਡੇ ਐਕਟਰ, ਹੋਰ ਕਈ ਕਿਸਮ ਦੇ ਲੋਕ ਉੱਥੇ ਗਏ ਆ, ਮਿਊਜ਼ੀਸ਼ੀਅਨ ਗਏ ਆ, ਥੀਏਟਰ ਵਾਲੇ ਲੋਕ ਗਏ ਆ, ਜਨ NGO ਵਾਲੇ, ਕਿਸੇ ਦੀ ਕੋਈ ਸ਼ਿਕਾਇਤ ਨਹੀਂ ਹੋਈ, ਕਿਸੇ ਦੀ ਮਾਰ ਪਟਾਈ ਨਹੀਂ ਹੋਈ, ਕਿਸੇ ਨੇ ਕੁਛ ਨਹੀਂ ਕਿਹਾ। ਔਰ ਇੱਕ ਦਿਨ ਨਹੀਂ ਚੱਲਿਆ ਉਹ, 15 ਦਸੰਬਰ ਤੋਂ ਧਰਨਾ ਚੱਲਿਆ, ਰੌਲਾ ਉੱਦਣ ਪੈਂਦਾ ਜਿੱਦਣ ਉਹ ਧਰਨਾ ਚੁੱਕਿਆ ਨਹੀਂ ਜਾਂਦਾ, ਉਹ ਸਾਰੀ ਦੁਨੀਆ ਦੇ ਵਿੱਚ ਇੱਕ ਮੈਸੇਜ ਜਾਣ ਲੱਗ ਜਾਂਦਾ, ਜਾ ਕੇ ਅਮਰੀਕਾ ਔਰ ਇੰਗਲੈਂਡ ਔਰ ਯੂਰੋਪੀਅਨ ਯੂਨੀਅਨ ਤੱਕ ਸ਼ਾਹੀਨ ਬਾਗ ਦੀ ਕਾਲ ਚਲੀ ਜਾਂਦੀ ਆ, ਉਦੋਂ ਜਾ ਕੇ ਫਿਰ ਇਹ ਧਮਕੀਆਂ ਸ਼ੁਰੂ ਹੋ ਜਾਂਦੀਆਂ ਜਿਹੜੀਆਂ ਕਿ ਰੋਕਣੀਆਂ ਚਾਹੀਦੀਆਂ ਸੀ। ਉਹ ਨਾ ਰਹੋ ਰੋਕ ਕੇ ਹੁਣ ਇਹ ਸ਼ਾਬਾਸ਼, ਮੈਂ ਇੱਕ ਮਿੰਟ ਜ਼ਰੂਰ ਗੱਲ ਕਰਨੀ ਹੈ, ਸ਼ਾਬਾਸ਼ ਪੁਲਿਸ ਨੂੰ ਦਿੰਦੇ ਆ, ਕਿਹੜੀ ਗੱਲ ਦੀ ਪੁਲਿਸ ਨੂੰ, ਜਿਹੜੀ ਡਿੱਗੇ ਹੋਏ 26 ਸਾਲ ਦੇ ਫੈਜ਼ਾਨ ਨੂੰ ਜਿਹੜਾ ਉੱਥੇ ਬਾਅਦ 'ਚ ਆਪਣੀ ਕਸਟਡੀ 'ਚ ਲੈ ਗਿਆ ਔਰ ਉਹਨੂੰ ਦਿੱਤਾ ਨਹੀਂ, ਉਹਦੀ ਮਾਂ ਉੱਥੇ ਥਾਣੇ 'ਚ ਉਹਨੂੰ ਲੈਣ ਗਈ, ਉਹਨੂੰ ਕਹਿਤਾ ਕਿ ਤੁਸੀਂ ਰਾਤ ਨੂੰ ਅੰਦਰ ਨਹੀਂ ਆ ਸਕਦੇ, ਅਗਲੇ ਦਿਨ ਰਾਤ ਨੂੰ ਉਹਨੂੰ ਬੁਲਾ ਕੇ ਉਹਨੂੰ ਵਾਪਸ ਕਰਤਾ, ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਹੈ, ਉਹ ਜ਼ਖਮੀ ਨੂੰ ਉਹਨੂੰ ਕਹਿੰਦੇ ਜਨ ਮਨ ਕਾ। ਬਵਿੰਜਾ ਲੋਕ ਜੇ ਨਹੀਂ ਤੇ ਬਵਿੰਜਾ ਲੋਕ ਨਹੀਂ ਸੀ ਉੱਥੇ, ਉਹਨਾਂ ਦੀ ਡੈਥ ਹੋ ਸਕਦੀ।
ਇਹ ਵੀ ਸ਼ਿਕਾਇਤਾਂ ਗਰਾਊਂਡ ਤੋਂ ਆਈਆਂ ਆ ਕੇਪੀ ਸਿੰਘ ਕਿ ਜਦੋਂ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਲੋਕਾਂ ਨੇ ਨਾਂ ਲੈ ਕੇ ਕਿਹਾ, ਇਹ ਨਹੀਂ ਮੈਂ ਕਹਿ ਰਿਹਾ ਕਿ ਹਵਾ ਚੋਂ ਕਹਿ ਰਿਹਾ, 8-8 ਘੰਟੇ ਉੱਥੇ ਫਾਇਰ ਬ੍ਰਿਗੇਡ ਨਹੀਂ ਪਹੁੰਚੀ ਔਰ ਇੱਕ ਮਜ਼ਾਰ ਕਿਸੇ ਦੀ ਹੋਵੇ ਪਤਲ ਕਿਸੇ ਦੀ ਹੋਵੇ ਨਿੰਦਣਾ ਚਾਹੀਦਾ, ਇੱਕ ਮਜ਼ਾਰ ਪੁਲਿਸ ਦੀ ਚੌਕੀ ਤੋਂ ਫੋਟੋ ਦੇਖ ਰਹੀਆਂ ਆ, ਮਜ਼ਾਰ ਉਹਦੇ ਨਾਲ ਖੜੀ ਆ, 15 ਫੁੱਟ ਦੇ ਡਿਸਟੈਂਸ ਤੇ ਉਹਨੂੰ ਅੱਗ ਲਾਤੀ ਜਾਂਦੀ ਆ, ਕਿਹੜੀ ਪੁਲਿਸ ਦੀ ਗੱਲ ਕਰਦਾ ਇਹ ਅਮਿਤ ਸ਼ਾਹ ਬੈਠਾ? ਠੀਕ ਹੈ ਸਰ, ਠੀਕ ਹੈ ਠੀਕ ਹੈ, ਗੁਰਪ੍ਰੀਤ ਲੋ ਮੈਂ ਬ੍ਰੇਕ ਤੇ ਜਾਣਾ, ਬ੍ਰੇਕ ਤੇ ਜਾਣ ਤੋਂ ਪਹਿਲਾਂ ਇੱਕ ਸਵਾਲ ਤੁਹਾਡੇ ਜ਼ਰੂਰ ਲੈਣਾ ਚਾਹੁੰਦਾ ਜੀ। ਸ਼ਾਹ ਜੀ ਨੇ ਗੱਲ ਕਹੀ ਹੈ ਕਿ 300 ਬੰਦਾ 300 ਤੋਂ ਵੱਧ ਬੰਦਾ ਯੂਪੀ ਤੋਂ ਆਇਆ, ਯੂਪੀ ਦੇ ਵਿੱਚ ਤੁਹਾਡਾ ਰਾਜ ਹੈ, ਤੁਹਾਡੀ ਸਰਕਾਰ ਹੈ। ਇੱਕ ਮਿੰਟ ਸਰ ਸੁਣ ਲਓ, ਸਵਾਲ ਸੁਣ ਲਿਆ ਕਰੋ ਨਾ ਪੂਰਾ ਗੁਰਪ੍ਰੀਤ ਲੋ, ਯੂਪੀ ਦੇ ਵਿੱਚ ਤੁਹਾਡਾ ਰਾਜ ਹੈ, ਇਹਦਾ ਮਤਲਬ ਉੱਥੋਂ ਇੰਟੈਲੀਜੈਂਸ ਫੇਲੀਅਰ ਹੋਇਆ ਜਾਂ ਇੱਥੋਂ ਹੋਇਆ, ਮੈਨੂੰ ਥੋੜ੍ਹੀ ਕ੍ਰੋਨੋਲੋਜੀ ਸਮਝਾ ਦਿਓ। ਦੇਖੋ ਜਦੋਂ ਕੋਈ ਘਟਨਾ ਵਾਪਰ ਜਾਂਦੀ ਹੈ ਉਸ ਤੋਂ ਬਾਅਦ ਜਦੋਂ ਉਹਦੇ ਉੱਤੇ ਉਹਦਾ ਪੜਚੋਲ ਕੀਤੀ ਜਾਂਦੀ ਹੈ, ਉਹਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ, ਉਦੋਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਬਾਹਰ ਆਉਂਦੀਆਂ ਨੇ, ਉਹਨਾਂ ਦੇ ਵਿੱਚ ਇਹ ਵੀ ਗੱਲ ਨਿਕਲ ਕੇ ਬਾਹਰ ਆਈ। ਔਰ ਦੂਜੀ ਗੱਲ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ ਪ੍ਰੋਫੈਸਰ ਮਨਜੀਤ ਸਿੰਘ ਨੇ, ਪ੍ਰੋਫੈਸਰ ਮਨਜੀਤ ਸਿੰਘ ਵਰਗੇ ਬਹੁਤ ਸਾਰੇ ਬੁੱਧੀਜੀਵੀ ਉੱਥੇ ਜਾ ਕੇ ਲੋਕਾਂ ਨੂੰ ਭੜਕਾਉਣ ਦਾ ਕੰਮ ਕਰਦੇ ਰਹੇ ਨੇ, ਉਹਨਾਂ ਨੂੰ ਦੇਸ਼ ਦੇ ਖਿਲਾਫ ਆਪਣੇ ਉੱਥੇ ਜਾ ਕੇ ਲੋਕਾਂ ਨੂੰ ਇੰਨਾ ਕਿ ਇਹਨਾਂ ਨੇ ਦਿਮਾਗ ਦੇ ਵਿੱਚ ਭਰਤਾ ਜ਼ਹਿਰ ਸਰਕਾਰ ਦੇ ਖਿਲਾਫ, ਦੇਸ਼ ਦੇ ਖਿਲਾਫ, ਦੇਸ਼ ਦੇ ਖਿਲਾਫ ਵੀ ਜ਼ਹਿਰ ਭਰਿਆ ਇਹਨਾਂ ਨੇ, ਔਰ ਜਿਹੜਾ ਕਿ ਲੋਕਾਂ ਦੇ ਵਿੱਚ ਭੜਕਾ ਕੇ। ਠੀਕ ਹੈ ਗੁਰਪ੍ਰੀਤ ਲੋ, ਤੁਸੀਂ ਆਪਦੀ ਗੱਲ ਪੂਰੀ ਕਰ ਲਓ, ਮੇਰੇ ਸਵਾਲ ਵੀ ਲੈ ਲਓ ਨਾਲ, ਜਿਹੜੀ ਗੱਲ ਤੁਸੀਂ ਤੁਸੀਂ ਕਹੀ ਹੈ ਕਿ ਬਾਅਦ ਚੀਜ਼ਾਂ ਨਿਕਲ ਕੇ ਬਾਹਰ ਹੁੰਦੀਆਂ, ਮੇਰਾ ਸਵਾਲ ਹੈਗਾ ਕਿ ਅਮਿਤ ਸ਼ਾਹ ਜੀ ਯੋਗੀ ਦਾ ਕੱਦ ਛੋਟਾ ਕਰਨ ਚ ਲੱਗਿਆ ਜਾਂ ਆਪਦਾ ਕੱਦ ਵੱਡਾ ਕਰਨ ਚ ਲੱਗਿਆ? ਕਿਸੇ ਦਾ ਕੱਦ ਦੀ ਗੱਲ ਨਹੀਂ ਹੈਗੀ, ਨਾ ਕੋਈ ਇਹੋ ਜਿਹੀ ਕਹਾਣੀ ਹੈ ਜਿਹੜੀ ਗੱਲ ਕੀਤੀ ਆਪਾਂ ਵਾਰਿਸ ਪਠਾਨ ਲੈਕਚਰ ਦਿੰਦਾ, ਔਰ ਉਹ ਕੀ ਕਹਿੰਦਾ ਵਾਰਿਸ ਪਠਾਨ ਕਿ ਤੁਸੀਂ ਜਿਹੜੀ ਆ ਵਿੱਚੋਂ ਪੁਲਿਸ ਹਟਾ ਦਿਓ, ਅਸੀਂ 15 ਕਰੋੜ ਆ, ਇਹ 100 ਕਰੋੜ ਨੇ, ਔਰ ਦੇਖ ਲੈਣਾ ਕੀ ਹਾਲਤ ਕਰਦੇ ਨੇ, ਯਾਨੀ ਕਿ ਕਪਿਲ ਮਿਸ਼ਰਾ ਅਨੁਰਾਗ ਠਾਕੁਰ ਪ੍ਰਵੇਸ਼ ਵਰਮਾ ਸਭ ਤੁਸੀਂ ਕੀ ਕਿਹਾ ਉਹਨੇ ਕਪਿਲ ਮਿਸ਼ਰਾ ਨੇ? ਮੈਨੂੰ ਇੱਕ ਗੱਲ ਦੱਸੋ, ਉਹਨੇ ਸਿਰਫ ਇੰਨੀ ਗੱਲ ਕਹੀ ਆ ਕਿ ਮੈਂ ਪੁਲਿਸ ਨੂੰ ਅਲਟੀਮੇਟਮ ਦਿੰਦਾ ਜੀ, ਇਹਨਾਂ ਨੂੰ ਹਟਾਓ, ਇਹਨਾਂ ਨੂੰ ਹਟਾਓ ਇੱਥੋਂ, ਇਹੀ ਗੱਲ ਕਹੀ ਆ? ਕਪਿਲ ਮਿਸ਼ਰਾ ਪੁਲਿਸ ਨੂੰ ਅਲਟੀਮੇਟਮ ਦੇ ਰਿਹਾ ਤੇ ਸ਼ਾਹ ਸਾਹਿਬ ਪੁਲਿਸ ਨੂੰ ਸ਼ਾਬਾਸ਼ ਦੇ ਰਿਹਾ। ਇੱਕ ਛੋਟਾ ਜਿਹਾ ਬ੍ਰੇਕ ਲੈ ਰਿਹਾ, ਬ੍ਰੇਕ ਤੋਂ ਵਾਪਸ ਆਊਂਗਾ, ਸਵਾਲ ਬਹੁਤ ਸਾਰੇ ਹੈ। ਸਵਾਲ ਇਹ ਵੀ ਪੁੱਛਣਾ ਲਾਜ਼ਮੀ ਹੈਗਾ ਕਿ ਫੇਸ ਆਈਡੈਂਟੀਫਿਕੇਸ਼ਨ ਸੋਫਟਵੇਅਰ ਦੀ ਮੈਂ ਗੱਲ ਕੀਤੀ ਸੀ, ਇਹ ਬਹੁਤ ਵੱਡਾ ਮਸਲਾ ਹੈਗਾ, ਇਸ ਨੂੰ ਛੋਟਾ ਮਸਲਾ ਸਮਝੋ, ਫੇਸ ਆਈਡੈਂਟੀਫਿਕੇਸ਼ਨ ਸੋਫਟਵੇਅਰ ਹੈ ਕੀ ਹੈ? ਬ੍ਰੇਕ ਤੋਂ ਵਾਪਸ ਆ ਕੇ ਪ੍ਰੋਫੈਸਰ ਮਨਜੀਤ ਸਿੰਘ ਕੋਲ ਇਹ ਸਵਾਲ ਹੋਵੇਗਾ ਜ਼ਰੂਰ। ਸਵਾਲ ਇੱਕੋ ਪੁੱਛਣਾ, ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਦਿੱਲੀ ਦੰਗਿਆਂ ਦੇ ਸ਼ਾਹ ਦੇ ਜਵਾਬ ਨੇ ਕਿਸ ਕਿਸ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ? ਪ੍ਰੋਫੈਸਰ ਮਨਜੀਤ ਸਿੰਘ, ਫੇਸ ਆਈਡੈਂਟੀਫਿਕੇਸ਼ਨ ਸੋਫਟਵੇਅਰ 'ਤੇ ਸਵਾਲ ਉੱਠ ਚੁੱਕੇ ਆ ਕਿ ਜਿਹਦੇ ਰਾਹੀਂ ਜਾਂਚ ਹੋਣੀ ਹੈ। ਹੁਣੇ ਅਮਿਤ ਸ਼ਾਹ ਦਾ ਰਾਜ ਸਭਾ ਵਿੱਚ ਬਿਆਨ ਹੈ ਕਿ ਜੋ ਸੁਪਰੀਮ ਕੋਰਟ ਦੀ ਰੂਲਿੰਗ ਹੈ, ਜੋ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ, ਅਸੀਂ ਉਹਨੂੰ ਕਿਸੇ ਨੂੰ ਤੋੜ ਨਹੀਂ ਰਹੇ। ਫੇਸ ਆਈਡੈਂਟੀਫਿਕੇਸ਼ਨ ਸੋਫਟਵੇਅਰ ਮੈਨੂੰ ਸਮਝਾ ਦਿਓ ਹੁੰਦਾ ਕੀ ਹੈ? ਬਿਲਕੁਲ ਤੋੜ ਰਹੇ ਆ। ਪਹਿਲੀ ਗੱਲ ਤੇ ਹੈ ਕਿ ਪੁਲਿਸ ਨੇ ਪਹਿਲੀ ਵਾਰੀ ਇਹ ਯੂਜ਼ ਕੀਤਾ ਸਰ, ਦੇਸ਼ ਦਾ ਗ੍ਰਹਿ ਮੰਤਰੀ ਝੂਠ ਬੋਲ ਰਿਹਾ ਸਦਨ ਦੇ ਵਿੱਚ, ਹੁਣੇ ਬਿਆਨ ਆਇਆ ਉਹਨਾਂ ਦਾ ਸਾਰੇ ਆਦਤਨ ਗੱਲਾਂ ਆ, ਕੁਛ ਅਸੀਂ ਕੁਛ ਨਹੀਂ ਕਰ ਸਕਦੇ। ਆਦਤ ਹੋ ਗਈ ਆ ਬਹੁਤ ਸਾਰੇ ਪੋਲੀਟੀਕਲ ਲੀਡਰਾਂ ਦੀ, ਇਸ ਕਿਸਮ ਦੀ ਆਦਤ ਹੋ ਗਈ ਹੈ ਕਿ ਸੱਚ ਕਦੀ ਬੋਲਣਾ ਨਹੀਂ। ਇਸ ਹਾਲਾਤ ਦੇ ਵਿੱਚ ਜਿਹੜਾ ਫੇਸ ਰੈਕੋਗਨੀਸ਼ਨ ਦੀ ਗੱਲ ਹੈ, ਜਦੋਂ ਰਾਮਲੀਲਾ ਦੇ ਮੈਦਾਨ ਦੇ ਵਿੱਚ ਰੈਲੀ ਮੋਦੀ ਜੀ ਦੀ ਹੋਈ ਸੀ, ਉਦੋਂ ਪਹਿਲੀ ਵਾਰੀ ਇਸ ਨੂੰ ਯੂਜ਼ ਕੀਤਾ ਗਿਆ ਸੀਗਾ ਤਾਂ ਕਿ ਕੋਈ ਇਹੋ ਜਿਹਾ ਦੰਗਾ ਜਾਂ ਕੋਈ ਹੋਰ ਬੰਦਾ ਅੰਦਰ ਨਾ ਵੜਾ। ਇਹ ਜਿਹੜੀ ਦਿੱਲੀ ਪੁਲਿਸ ਆ, ਉਹ ਖੁਦ ਜਿਹੜੇ ਮਿਸਿੰਗ ਚਿਲਡਰਨ ਆ ਉਹਦੇ ਲਈ ਇਸ ਨੂੰ ਸੋਫਟਵੇਅਰ ਨੂੰ ਵਰਤਦੀ ਸੀ, ਅਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਬਹੁਤਾ ਕਾਮਯਾਬ ਨਹੀਂ ਰਿਜ਼ਲਟ ਹੈ। 1% ਮਿਨਿਸਟਰੀ ਆਫ ਜਿਹੜੀ ਸੋਸ਼ਲ ਵੈਲਫੇਅਰ ਆ, ਜਿਹੜੀ ਇਹਨਾਂ ਦੀ ਚਾਈਲਡ ਡਿਵੈਲਪਮੈਂਟ ਐਂਡ ਵਿਮੈਨ ਜਿਹੜੇ ਆ, ਉਹਨਾਂ ਨੇ ਦਿੱਲੀ ਹਾਈ ਕੋਰਟ ਨੂੰ ਇੱਕ ਸਵਾਲ ਦੇ ਜਵਾਬ ਵਿੱਚ ਕਿਹਾ ਹੈ ਕਿ ਉਹ ਬਿਲਕੁਲ ਜਿਹੜੀ ਤੁਸੀਂ ਗੱਲ ਕਹਿੰਦੇ ਆ ਕਿ ਇਹਦਾ ਸਕਸੈਸ ਰੇਟ 1% ਆ, ਔਰ ਇਹ ਜਿਹੜੀ ਬੱਚੀ ਆ ਉਹਨੂੰ ਬੱਚੇ ਦੇ ਤੌਰ 'ਤੇ ਰੈਕੋਗਨਾਈਜ਼ ਕਰ ਜਾਂਦਾ, ਬੱਚੇ ਨੂੰ ਬੱਚੀ ਦੇ ਤੌਰ 'ਤੇ ਰੈਕੋਗਨਾਈਜ਼ ਕਰ ਜਾਂਦਾ, ਕਿਹੋ ਜਿਹਾ ਸੋਫਟਵੇਅਰ ਆ ਉਹ ਕਾਮਯਾਬ ਨਹੀਂ ਹੈਗਾ। ਜੇ ਉਹਦੇ ਆਧਾਰ ਦੇ ਉੱਤੇ ਸਾਰਾ ਇਹ ਜਿਹੜੇ ਡੇਟੇ ਜਿਹੜੇ ਪੇਸ਼ ਕੀਤੇ ਜਾ ਰਹੇ ਆ ਤਾਂ ਇਹ ਸ਼ੰਕੇ ਦੇ ਦਾਇਰੇ ਦੇ ਵਿੱਚ ਆ। ਦੂਸਰੀ ਗੱਲ ਮੈਨੂੰ ਇਦੋਂ ਵੀ ਜਿਹੜੀ ਜਦੋਂ ਮੈਂ ਪੜ੍ਹਿਆ ਸੀਗਾ ਸਵੇਰ ਦੀ ਇਹ ਗੱਲ ਰੜਕੀ ਜਾਂਦੀ ਆ ਕਿ ਕੀ ਸਾਡੇ ਸਾਰੇ ਅੰਕੜੇ ਜਦੋਂ ਅਸੀਂ ਉਦੋਂ ਰੌਲਾ ਪਾ ਰਹੇ ਸੀ, ਭਾਵੇਂ ਆਧਾਰ ਕਾਰਡ ਦੇ ਸੀ, ਪੈਨ ਕਾਰਡ ਦੇ ਸੀ, ਡਰਾਈਵਿੰਗ ਲਾਇਸੈਂਸ ਦੇ ਸੀ, ਕਿਸੇ ਦੇ ਵੀ ਸੀ, ਇਹ ਗੌਰਮੈਂਟ ਦੀ ਜ਼ਿੰਮੇਵਾਰੀ ਹੈ ਕਿ ਉਹ ਡਾਟਾ ਜਿਹੜਾ ਹੋਰ ਕਿਤੇ ਸਾਨੂੰ ਬਿਨਾਂ ਪੁੱਛਿਆ ਨਾ ਯੂਜ਼ ਕੀਤਾ ਜਾਏ। ਇਹਨਾਂ ਦੀ ਕੀ ਜ਼ਰੂਰਤ ਹੈ? ਕਿਉਂ ਸਾਡਾ ਡਾਟਾ ਜਿਹੜਾ ਕਿਸੇ ਵੀ ਕੰਮ ਲਈ ਯੂਜ਼ ਕੀਤਾ? ਸਾਡੀ ਕੋਈ ਪ੍ਰਾਈਵੇਸੀ ਨਹੀਂ ਹੈ, ਇਹ ਬਿਲਕੁਲ ਵਾਇਲੇਸ਼ਨ ਆ ਪ੍ਰਾਈਵੇਸੀ ਦੀ। ਔਰ ਤੀਜੀ ਗੱਲ ਮੈਂ ਜ਼ਰੂਰ ਕਹਿਣਾ, ਤੁਹਾਨੂੰ ਕੋਈ ਪਛਾਣੇ ਵੀ ਨਹੀਂ ਆਇਆ ਜਿਹੜਾ ਬਾਰ ਬਾਰ ਗੱਲ ਕਹਿ ਰਿਹਾ ਕਿ ਮਨਜੀਤ ਉੱਥੇ ਭਾਸ਼ਣ ਦੇ ਕੇ ਗਿਆ, ਤੁਸੀਂ ਮੈਨੂੰ ਜੇਲ੍ਹ 'ਚ ਦਿਓ, ਜੇਲ੍ਹ 'ਚ ਦਿਓ ਮੈਨੂੰ ਜੇ ਮੈਂ ਗਲਤ ਭਾਸ਼ਣ ਦੇ ਕੇ ਆਇਆ, ਜੇਲ੍ਹ 'ਚ ਦੇਣਾ ਤੈਨੂੰ
ਨਹੀਂ ਸਾਨੂੰ ਕੀ ਲੋੜ ਹੈ ਜੀ ਇਹਦੇ ਆਪਣੇ ਰਜੀਤ ਮਹਿਤਾ ਕੌਣ ਕੀ ਰਜੀਤ ਮਹਿਤਾ ਮੈਂ ਤਾਂ ਇਹ ਗੱਲ ਕਹਿ ਰਿਹਾ ਮੈਂ ਆ ਰਿਹਾ ਗੁਰਪ੍ਰੀਤ ਲੋ ਆ ਰਿਹਾ ਗੁਰਪ੍ਰੀਤ ਲੋ ਆ ਰਿਹਾ ਰਜੀਤ ਮਹਿਤਾ ਤੁਹਾਨੂੰ ਕੀ ਲੱਗਦਾ ਕੋਤਾਈ ਕਿੱਥੇ ਹੋਈ ਆ ਕੋਤਾਈ ਇੱਕ ਜਗ੍ਹਾ ਤੇ ਨਹੀਂ ਬਹੁਤ ਜਗ੍ਹਾ ਤੇ ਹੋਈ ਇੰਨੇ ਦਿਨ ਪੋਲੀਟੀਕਲ ਕੋਤਾਈ ਮੰਨਦੇ ਹੋ ਬਿਲਕੁਲ ਮੰਨਦੀ ਆ ਇੰਨੇ ਤੁਹਾਡੀ ਪਾਰਟੀ ਦੀ ਵੀ ਕੋਤਾਈ ਆ ਬਿਲਕੁਲ ਕੋਤਾਈ ਨਹੀਂ ਹੈ ਇੰਨੇ ਘੰਟੇ ਉੱਥੇ ਦੰਗਾ ਕਰ ਰਹੇ ਨੇ ਔਰ ਅਮਿਤ ਸ਼ਾਹ ਜੀ ਕਿੰਨੀ ਕੂਰਲੀ ਕਹਿੰਦੇ ਨੇ ਕਿ ਟਰੰਪ ਸਾਹਿਬ ਆਏ ਹੋਏ ਸੀਗੇ ਮੈਂ ਉੱਥੇ ਬਿਜ਼ੀ ਸੀ ਤੇ ਵੀ ਟਾਈਮ ਕੱਢ ਕੇ ਆਇਆ ਇੱਕ ਵਾਰੀ ਨਹੀਂ ਕਿਹਾ ਉਹਨਾਂ ਨੇ ਅਰੇ ਤੁਸੀਂ ਸੁਣ ਲਓ ਭਾਸ਼ਣ ਪਿੱਛੇ ਨਾ ਬੋਲੋ ਤੁਸੀਂ ਸੁਣ ਲਓ ਭਾਸ਼ਣ ਉਹਨਾਂ ਨੇ ਕਿਹਾ ਕਿ ਮੈਂ ਪੂਰਾ ਸੁਣਿਆ ਕਿ ਟਰੰਪ ਸਾਹਿਬ ਆਏ ਹੋਏ ਸੀ ਟਰੰਪ ਸਾਹਿਬ ਆਏ ਜਿੱਦਨ 24 ਤਰੀਕ ਨੂੰ ਪਹਿਲਾਂ ਜਿਹੜਾ ਗੁਰਪ੍ਰੀਤ ਬਾਅਦ ਨਾ ਉਹ ਲੰਚ ਤੁਸੀਂ ਰਣਜੀਤਾ ਮੈਂ ਤੁਹਾਨੂੰ ਡਿਨਰ ਤੇ ਸੀ ਨਾ ਅਗਲੇ ਦਿਨ ਸੀ ਤੁਸੀਂ ਰਣਜੀਤਾ ਮੈਂ ਤੁਹਾਨੂੰ ਵਨ ਟੂ ਵਨ ਕੋ ਜਵਾਬ ਆਪਣੇ ਕਮਰੇ 'ਚ ਬਹਿ ਕੇ ਟੀਵੀ ਦੇਖ ਰਹੇ ਸੀ ਆਪਣੇ ਕਮਰੇ 'ਚ ਮੀਟਿੰਗਾਂ ਕਰ ਰਹੇ ਸੀ ਲਗਾਤਾਰ ਲਗਾਤਾਰ ਮੀਟਿੰਗਾਂ ਲੈ ਰਹੇ ਸੀਗੇ ਲਗਾਤਾਰ ਐਨਐਸਏ ਨਾਲ ਉਹਨਾਂ ਦੇ ਦੂਜੇ ਆਫੀਸਰ ਇੱਕ ਮਿੰਟ ਗੁਰਪ੍ਰੀਤ ਲੋ ਜਵਾਬ ਲੈ ਲੈਣ ਦੋ ਕੀ ਕਰ ਰਹੇ ਹੋ ਤੁਸੀਂ ਗੁਰਪ੍ਰੀਤ ਲੋ ਆਪਾਂ ਇਹਦਾ ਡਿਬੇਟ ਕਰਾਂਗੇ ਤੁਸੀਂ ਹਰਜੀਤ ਮਹਿਤਾ ਪਲੀਜ਼ ਤੁਸੀਂ ਇਹ ਦੇਖੋ ਕਿ ਇੱਕ ਵਾਰ ਵੀ ਇਹਨਾਂ ਦਾ ਕੋਈ ਨੇਤਾ ਇਹਨਾਂ ਦੇ ਗ੍ਰਹਿ ਮੰਤਰੀ ਇਹਨਾਂ ਦੇ ਪ੍ਰਧਾਨ ਮੰਤਰੀ ਇੱਕ ਵਾਰ ਵੀ ਕੋਈ ਦਿੱਲੀ ਦੇ ਜਿੱਥੇ ਦੰਗੇ ਹੋਏ ਨੇ ਅੱਜ ਤੱਕ ਰਿਕਾਰਡ ਹੈ ਕਿ ਨਹੀਂ ਪਹੁੰਚਿਆ ਇਹ ਇਹਨਾਂ ਦੀ ਸੈਂਸਿਟੀਵਿਟੀ ਹੈ ਸਾਡਾ ਇੱਕ ਇੱਕ ਨੇਤਾ ਇੱਕ ਇੱਕ ਬੰਦਾ ਸੈਨੇਟਰੀ ਨੈਪਕਿਨ ਬਣ ਰਹੇ ਹੈ ਰਾਹੁਲ ਗਾਂਧੀ ਕਿਹਾ ਘਰ ਦੇ ਵਿੱਚ ਰਾਹੁਲ ਗਾਂਧੀ ਕਿੱਥੇ ਹੈ ਬਿਲਕੁਲ ਗਿਆ ਹੈ ਕਿੱਥੇ ਹੈ ਕਿੱਥੇ ਹੋ ਅੱਜ ਕੱਲ ਬੰਦਾ ਗਿਆ ਹੈ ਇੱਕ ਇੱਕ ਬੰਦਾ ਸਾਡਾ ਉੱਥੇ ਗਿਆ ਹੈ ਸਾਡੀ ਮਹਿਲਾ ਕਾਂਗਰਸ ਰਾਸ਼ਟਰੀ ਅਧਿਕਸ਼ ਉੱਥੇ ਸੈਂਟਰੀ ਨੈਪਕਿਨ ਬਣ ਗਿਆ ਹੈ ਰਾਹੁਲ ਗਾਂਧੀ ਨਾ ਦੂਜਾ ਨਾ ਦੀਪਿੰਦਰ ਸਿੰਘ ਨਾ ਫਲਾਣਾ ਸਿੰਘ ਨਾ ਕਿਉਂ ਤੁਸੀਂ ਸ਼ਰਮ ਕਰ ਲਓ ਝੂਠ ਬੋਲੋ ਤੁਹਾਡੀ ਨੀਤੀ ਹੈ ਝੂਠ ਬੋਲੋ ਤੁਹਾਡੀ ਸ਼ਰਮ ਕਰੀਏ ਬਾਰ-ਬਾਰ ਬੋਲੋ ਦੰਗੇ ਕਰਾਓ ਤੁਸੀਂ ਅੱਗਾ ਲਾਓ ਹੁਣ ਗੁਰਪ੍ਰੀਤ ਲੋ ਦੇਸ਼ ਜਲਾਓ ਦੰਗੇ ਪੜਾਓ ਤੁਸੀਂ ਕੀਤਾ ਕਾਂਗਰਸ ਨੇ ਕਾਂਗਰਸ ਨੇ ਕਾਂਗਰਸ ਨੇ ਕਾਂਗਰਸ ਨੇ ਕੀਤਾ ਹੈ ਸਾਰਾ ਕੁਝ ਗੁਜਰਾਤ ਜਲਾਇਆ 1984 ਦੇ ਵਿੱਚ ਤੁਸੀਂ ਦਿੱਲੀ ਜਲਾਈ ਹੈ ਫਿਰ ਤੁਸੀਂ 1984 ਦਾ ਭੁੱਲਿਆ ਕਰੋ ਤੁਸੀਂ ਦਿੱਲੀ ਜਲਾਇਆ ਤੁਸੀਂ ਬਖਸ਼ ਦੋ ਜੰਮੂ ਕਸ਼ਮੀਰ ਤੱਕ ਤੁਸੀਂ ਠੀਕ ਕਰ ਰਣਜੀਤਾ ਮਹਿਤਾ ਨਾਲ ਨਹੀਂ ਹੋਣਾ ਰਣਜੀਤਾ ਮਹਿਤਾ ਜੀ ਇੱਕ ਮਿੰਟ ਗੁਰਪ੍ਰੀਤ ਲੋ ਰਣਜੀਤਾ ਮਹਿਤਾ ਇੱਕ ਮਿੰਟ ਪਲੀਜ਼ ਜਦੋ ਅਮਿਤ ਸ਼ਾਹ ਨੇ ਜ਼ਿਕਰ ਕੀਤਾ ਸਦਨ ਦੇ ਵਿੱਚ ਤੁਸੀਂ ਪੂਰੀ ਸਪੀਚ ਸੁਣੀ ਆ ਉਦੋਂ ਇੱਕ ਵੈਸਟ ਬੰਗਾਲ ਦੇ ਐਮ ਪੀ ਨੇ ਕੁਛ ਇਹੋ ਜਿਹਾ ਕਟਾਕਸ਼ ਕੀਤਾ ਜਿਹਨੂੰ ਬਰਦਾਸ਼ਤ ਨਹੀਂ ਕੀਤਾ ਜਾ ਰਿਹਾ ਉਹਨਾਂ ਕਹੇ ਗੜੇ ਮੁਰਤੇ ਇਹੋ ਜਿਹੇ ਸ਼ਬਦ ਉਹਨਾਂ ਨੇ ਵਰਤੇ ਸਵਾਲ ਇਹ ਹੈ ਗੁਰਪ੍ਰੀਤ ਢਿੱਲੋਂ ਮਿਸਟਰ ਓਵੈਸੀ ਤੁਸੀਂ ਕਹੋਗੇ ਓਵੈਸੀ ਨੂੰ ਫਿਰ ਵਿੱਚ ਲਿਆਉਂਦਾ ਮਿਸਟਰ ਓਵੈਸੀ ਫੈਕਟਸ 'ਤੇ ਗੱਲ ਕਰਦੇ ਆ ਮਿਸਟਰ ਓਵੈਸੀ ਨੇ ਕਿਹਾ ਕਿ ਮੋਦੀ ਦੇ ਕਾਰਜਕਾਲ ਵਿੱਚ ਕਾਰਜਕਾਲ ਦੂਜਾ ਦੰਗਾ ਇਹ ਓਵੈਸੀ ਦੀ ਸਟੇਟਮੈਂਟ ਹੈ ਇਹਦਾ ਕੀ ਜਵਾਬ ਦਿਓਗੇ ਤੁਸੀਂ 84 ਦਾ ਜਵਾਬ ਲਓ ਕਾਂਗਰਸ ਤੋਂ ਮੈਂ ਵੀ ਮੰਗੂੰਗਾ ਜਵਾਬ ਇਸ ਸਵਾਲ ਦਾ ਵੀ ਜਵਾਬ ਤੁਹਾਨੂੰ ਦੇਣਾ ਪਊਗਾ ਗੁਨੇਗਾਰ ਕਾਂਗਰਸ ਹੈ ਜੈਨੋਸਾਈਡ ਦਾ ਉਹ ਕਾਂਗਰਸ ਗੁਨੇਗਾਰ ਹੋ ਸਕਦਾ 76% ਕਾਂਗਰਸ ਪਾਰਟੀ ਨੇ ਉਹਨਾਂ ਨੂੰ ਬਚਾਇਆ ਇਹ ਮੰਨਣਾ ਪਊਗਾ ਤੁਹਾਨੂੰ ਰਣਜੀਤ ਮਹਿਤਾ ਮੰਨਣਾ ਪਊਗਾ ਤੁਸੀਂ ਡਿਬੇਟ ਕਰਨਾ ਨਹੀਂ ਚਾਹੁੰਦੇ ਅੱਜ ਤੁਸੀਂ ਡਿਬੇਟ ਕਰਨਾ ਨਹੀਂ ਚਾਹੁੰਦੇ ਇਕਬਾਲ ਸਿੰਘ ਤੁਸੀਂ ਗੱਲ ਗੱਲ ਤੇ ਐਲ ਜੀ ਦਾ ਵਿਰੋਧ ਕਰਨ ਤੁਰੇ ਜਾਂਦੇ ਸੀਗੇ ਐਲ ਜੀ ਨੇ ਉੱਥੇ ਜੋ ਕਾਰਵਾਈ ਕਰਨੀ ਸੀ ਐਲ ਜੀ ਨੇ ਨਹੀਂ ਕੀਤੀ ਕਾਰਵਾਈ ਤੁਸੀਂ ਐਲ ਜੀ ਦੇ ਖਿਲਾਫ਼ ਕੀ ਕਦਮ ਚੁੱਕਿਆ ਐਲ ਜੀ ਦੇ ਖਿਲਾਫ਼ ਬੋਲੇ ਹੋ ਤੁਸੀਂ ਤੁਹਾਨੂੰ ਸਾਪ ਹੀ ਸੌਂ ਗਿਆ
देखो असी गृह मंत्री नु मिले हैं उस तो बाद एलजी तो उतो उपर नहीं हैगा ਅਸੀਂ ਜਿਉਂ ਕਰ ਸਕਦੇ ਸੀ ਕੀਤਾ ਸਰ ਅੱਗੇ ਐਲਜੀ ਦੇ ਤੁਸੀਂ ਆਫਿਸ ਜਾ ਕੇ ਸੋਫੇ ਤੇ ਪੈ ਜਾਂਦੇ ਹੁਣ ਤੁਹਾਨੂੰ ਕੀ ਹੋ ਗਿਆ ਸੀਗਾ ਅਸੀਂ 6 ਕਰੋੜ ਵੰਡ ਚੁੱਕੇ ਹਾਂ 10 ਲੱਖ ਮ੍ਰਿਤਕ ਨੂੰ 2 ਲੱਖ ਗੱਲ ਸੁਣ ਲਓ ਹੁਣ ਮੇਰੀ ਗੱਲ ਪੂਰੀ ਹੋ ਲੈਣ ਦਿਓ ਠੀਕ ਹੈ ਜੀ ਤੁਸੀਂ ਨਾ 3 ਦਿਨ ਤਮਾਸ਼ਾ ਦੇਖਿਆ ਤੁਸੀਂ ਕਹਿੰਦੇ ਅਸੀਂ ਬਹੁਤ ਤਾਕਤਵਰ ਹਾਂ ਤੁਸੀਂ 3 ਦਿਨ ਦੀ ਗੱਲ ਕਰਦੇ 1 ਦਿਨ ਜੇ ਤੁਸੀਂ ਤਮਾਸ਼ਾ ਦੇਖ ਲੈਣਾ ਪਾਕਿਸਤਾਨ ਪੂਰੇ ਹਿੰਦੁਸਤਾਨ ਨੂੰ ਤਬਾਹ ਕਰ ਜੂਗਾ ਜੇ ਤੁਸੀਂ ਤਮਾਸ਼ਾ ਦੇਖਣ ਸਰ ਤੁਸੀਂ ਕੀ ਕੀਤਾ ਇਕਬਾਲ ਸਿੰਘ ਜੀ ਇਹਨਾਂ ਤੋਂ ਸਾੜ ਕੇ ਹਾਸੀ ਕੀ ਕੀਤਾ ਤੁਸੀਂ ਹਿੰਦੁਸਤਾਨ ਨੂੰ ਤਬਾਹ ਕਰਨ ਦੀ ਧਮਕੀ ਮੰਨਿਆ ਪੁਲਿਸ ਦੇ ਦੋ ਤਾਂ ਤੁਸੀਂ ਦੇ ਰਹੇ ਹੋ ਤਾਂ ਇੱਕ ਮਿੰਟ ਮੰਨਿਆ ਸਰ ਮੰਨਿਆ ਤੁਹਾਡੇ ਕੋਲ ਨਹੀਂ ਅਸੀਂ ਕਰਦੇ ਆ ਮੰਨਿਆ ਤੁਹਾਡੇ ਕੋਲੇ ਸਿਕਿਉਰਿਟੀ ਨਹੀਂ ਹੈਗੀ ਉੱਥੇ ਪੁਲਿਸ ਤੁਹਾਡੇ ਅੰਡਰ ਨਹੀਂ ਹੈਗੀ ਪਰ ਕੋਰਟ ਜਦੋਂ ਕਹਿੰਦੀ ਆ ਕਿ ਲੀਡਰਾਂ ਨੂੰ ਉੱਥੇ ਜਾਣਾ ਚਾਹੀਦਾ ਹੈ ਤੁਸੀਂ ਉਦੋਂ ਕਿਉਂ ਨਹੀਂ ਗਏ ਫਿਰ ਜਾਂਦੇ ਲੋਕਾਂ ਦੇ ਵਿੱਚ ਖੜਦੇ ਲੋਕਾਂ ਵਿੱਚ ਜਾ ਕੇ ਉੱਤੇ ਨਾ ਟੱਕਿਓ ਨਾ ਮੈਨੂੰ ਹਾਂ ਸੋਨੀਆ ਗਾਂਧੀ ਨੇ ਇੱਕੇ ਬਿਆਨ ਦਿੱਤਾ ਸੀ ਨਾ ਹਾਂ ਆ ਪੈ ਗਏ ਨਾ ਪਿੱਛੇ ਉਹਦੇ ਜੇ ਕੇਜਰੀਵਾਲ ਚਲੇ ਜਾਂ ਸਾਰਾ ਠਿਕੜਾ ਕੇਜਰੀਵਾਲ ਤੇ ਭੰਨ ਦੇਣਾ ਸੀ ਨਾ ਉਹ ਤਾਂ ਇਹਨਾਂ ਦੇ ਟ੍ਰੈਪ ਚ ਫਸੇ ਨੇ ਬਚਾਉਣ ਖਾਤਰ ਉਹ ਇਹਨਾਂ ਦੇ ਟ੍ਰੈਪ ਚ ਫਸੇ ਹੀ ਨਹੀਂ ਆ ਗੜਬੜੇ ਲੋ ਹੁਣ ਜਵਾਬ ਦਿਓ ਤੁਸੀਂ ਇੱਕ ਮਿੰਟ ਪਲੀਜ਼ ਸਰਦਾ ਤੇ ਇੱਕ ਮਿੰਟ ਮੈਂ ਹੁਣ ਜਵਾਬ ਲੈ ਲੈਣਾ ਬੀਜੇਪੀ ਦਾ ਜਵਾਬ ਲੈ ਗੜਬੜੇ ਲੋ ਇਹ ਸਵਾਲ ਤੁਹਾਡਾ ਹੀ ਵੇ ਤੁਹਾਡੇ ਟ੍ਰੈਪ ਚ ਕੋਈ ਫਸਣਾ ਨਹੀਂ ਚਾਹੁੰਦਾ ਸੀ ਇੱਕ ਸਿੱਧੀ ਜੀ ਗੱਲ ਆ ਰਣਜੀਤਾ ਮਹਿਤਾ ਜੀ ਨੇ ਜਿਹੜਾ ਪਿਛਲੀ ਗੱਲ ਕੀਤੀ ਆ ਵੀ ਦੰਗੇ ਹੋਏ 76% ਅੱਜ ਤੱਕ ਦੇ ਜਿੰਨੇ ਦੰਗੇ ਹੋਏ ਨੇ ਉਹ ਕਾਂਗਰਸ ਦੇ ਰਾਜ ਚ ਹੋਏ ਨੇ ਤੁਸੀਂ ਬੋਲਣ ਚਲੋ ਝੂਠੀ ਗੱਲਾਂ ਕੋਈ ਗੱਲ ਮੰਨਣ ਦੀ ਨਹੀਂ ਇੱਕ ਮਿੰਟ ਗੁਰਪ੍ਰੀਤ ਲੋ ਅਮਿਤ ਸ਼ਾਹ ਜੀ ਨੂੰ ਇਹ ਪੁੱਛੋ ਕਿ ਹੋਰ ਕਿੰਨੇ ਦੇਸ਼ ਔਰ ਕਿੰਨੇ ਪ੍ਰਦੇਸ਼ ਚਲਾ ਕੇ ਉਹਨਾਂ ਤੱਕ ਮਿਲੇਗੀ ਦੂਜੀ ਗੱਲ ਇੱਕ ਮਿੰਟ ਹਾਂ ਜਦੋਂ ਉਹਦੀ ਮੋਦੀ ਪਹਿਲਾਂ ਭਾਵੇਂ ਮੋਦੀ ਜੀ ਗੁਜਰਾਤ ਦੇ ਸੀਐਮ ਰਹੇ ਜਾਂ ਪ੍ਰਧਾਨ ਮੰਤਰੀ ਰਹੇ ਸਿਰਫ ਇੱਕ ਦੰਗਾ ਉਦੋਂ ਹੋਇਆ ਸੀਗਾ ਉਸ ਤੋਂ ਬਾਅਦ ਅੱਜ ਤੱਕ ਗੁਜਰਾਤ ਤੋਂ ਬਾਅਦ ਕੋਈ ਦੰਗਾ ਨਹੀਂ ਆਇਆ ਔਰ ਜਿਹੜਾ ਆਹ ਵੀ ਹੋਇਆ ਇਹ ਕਾਂਗਰਸ ਬੜੀ ਦੇਰ ਤੋਂ ਤਰਲੋ ਮੱਛੀ ਹੋ ਰਹੀ ਸੀ ਆਪਣੇ ਸਾਂਸਦ ਤੁਹਾਡੇ ਦਿਲ ਜਾ ਮਾਰ ਰਹੇ ਨੇ ਇੱਕ ਵਾਰ ਰਣਜੀਤਾ ਮਹਿਤਾ ਸੁਣ ਲੋ ਨਾ ਰਣਜੀਤਾ ਮਹਿਤਾ ਇਦਾਂ ਨਾ ਚੱਲ ਜਾ ਜੀ ਉੱਠ ਕੇ ਮੈਂ ਇਹਨਾਂ ਨੂੰ ਚੁੱਪ ਰੋਣਾ ਤੁਸੀਂ ਬੋਲਣ ਲੱਗ ਪੈਂਦੇ ਹੋ ਦਿੰਦੇ ਹੋ ਤੁਹਾਨੂੰ ਕਿਉਂ ਬੋਲਣ ਦਿੰਦੇ ਜਾ ਰਹੇ ਇੱਕ ਮਿੰਟ ਪਲੀਜ਼ ਆ ਗੁਰਪ੍ਰੀਤ ਆਪਣੀ ਗੱਲ ਪੂਰੀ ਕਰੋ ਆਪਣੀ ਗੱਲ ਪੂਰੀ ਕਰੋ ਥੋੜਾ ਗੱਲ ਕਾਦੀ ਪੂਰੀ ਕਰੋ ਜੀ ਹਰ ਗੱਲ ਦੇ ਵਿੱਚ ਬੋਲਣਾ ਤਾਂ ਇਹ ਕੋਈ ਗੱਲ ਨਹੀਂ ਬਣਦੀ ਔਰ ਦੂਜੀ ਗੱਲ ਮੈਂ ਕਰ ਰਿਹਾ ਸੀਗਾ ਕਿ ਜਿਹੜਾ ਬੜੇ ਵੱਡੇ ਵੱਡੇ ਫੈਸਲੇ ਆ ਦੂਜੀ ਗਵਰਨਮੈਂਟ ਆਉਣ ਤੋਂ ਬਾਅਦ ਕੀਤੇ ਆ ਚਾਹੇ 370 ਦਾ ਹੋਵੇ 35A ਦਾ ਹੋਵੇ ਰਾਮ ਮੰਦਿਰ ਦਾ ਹੋਵੇ ਕਾਂਗਰਸ ਦੇ ਪੇਟ 'ਚ ਦਰਦ ਗੱਲ ਕਰ ਲਓ ਕਾਂਗਰਸ ਦੇ ਪੇਟ 'ਚ ਦਰਦ ਉੱਠ ਰਹੀ ਸੀਗੀ ਕਿ ਆਪੋਜੀਸ਼ਨ ਦੇ ਲੋਕੀ ਸਭਾ ਤੁਸੀਂ ਜਲਾਈਆਂ ਉਸ ਦੇ ਉੱਪਰ ਤੁਸੀਂ ਇਸ ਗੱਲ ਤੋਂ ਪਰੇਸ਼ਾਨ ਸੀ ਕਿਉਂ ਨਹੀਂ ਕੁਝ ਹੋਇਆ ਤੁਸੀਂ ਜਲਾਈਆਂ ਇਹ ਤਾਂ ਮਾਸਟਰਮਾਈਂਡਰ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਇੱਕ ਸਵਾਲ ਜ਼ਰੂਰ ਹੋਵੇਗਾ ਕਿ ਸਦਨ ਵਿੱਚ ਸ਼ਾਹ ਦੇ ਜਵਾਬਾਂ 'ਤੇ ਕਿਹੜੇ ਸਵਾਲ ਬਾਕੀ ਹੈਗੇ ਆ ਵੈਸੇ ਬਹੁਤੇ ਸਵਾਲ ਆ ਉਹ ਅਸੀਂ 3 ਸੈਗਮੈਂਟ ਦੇ ਵਿੱਚ ਪੁੱਛ ਚੁੱਕੇ ਹਾਂ ਆਖਰੀ ਹਿੱਸੇ ਵਿੱਚ ਹੋਵਾਂਗੇ ਅਸੀਂ ਦਿੱਲੀ ਦੰਗਿਆਂ ਦੀ ਕ੍ਰੋਨੋਲੋਜੀ ਹੈ ਕੀ ਆ ਬ੍ਰੇਕ ਤੋਂ ਵਾਪਸ ਆ ਰਹੇ ਸਵਾਲ ਇੱਕੋ ਪੁੱਛਣਾ ਸਵਾਲ ਅਸੀਂ ਪੁੱਛਿਆ ਦਿੱਲੀ ਦੰਗਿਆਂ ਦੇ ਸ਼ਾਹ ਦੇ ਜਵਾਬ ਨੇ ਕਿਸ ਕਿਸ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ ਪ੍ਰਸਮਜੀਤ ਸਿੰਘ ਕੌਣ ਕੌਣ ਹੈ ਸਵਾਲਾਂ ਦੇ ਕਟਹਿਰੇ 'ਚ ਦੇਖੋ ਮੈਨੂੰ ਤਾਂ ਸਾਰੇ ਇੰਨੇ ਵੇ ਸਾਰੇ ਲੱਗਦੇ ਆ ਕੋਈ ਜ਼ਿਆਦਾ ਕੋਈ ਘੱਟ ਕਿਹੜੇ ਪਹਿਲੇ ਤਾਂ ਪ੍ਰਧਾਨ ਮੰਤਰੀ ਕਿ 70 ਘੰਟਿਆਂ ਬਾਅਦ ਉਹਨਾਂ ਦਾ ਬਿਆਨ ਆਇਆ ਕੋਈ ਨਹੀਂ ਇੱਕ ਤਾਂ ਛੋਟੀ ਗੱਲ ਥੋੜ੍ਹੀ ਆ ਦਿੱਲੀ ਦੇ ਵਿੱਚ ਬੈਠੇ ਆ ਕਿ ਕਿੱਡੀ ਕੁ ਦੂਰ ਸੀ ਕਿਹੜੀ ਇਨਫੋਰਮੇਸ਼ਨ ਉਹਨਾਂ ਕੋਲ ਨਹੀਂ ਸੀ ਕਿ ਉਹ ਜਾ ਕੇ ਬਾਹਰ ਆ ਕੇ ਉਂਝ ਮਨ ਦੀ ਬਾਤ ਸਾਰਿਆਂ ਕੋਲ ਜਾ ਕੇ ਕਹਿੰਦੇ ਰੇਡੀਓ 'ਤੇ ਆ ਕੇ ਕਿਉਂ ਨਹੀਂ ਬੋਲਿਆ ਕਿ ਦੰਗੇ 2 ਘੰਟਿਆਂ ਦੇ ਅੰਦਰ ਬੰਦ ਹੋਣੇ ਚਾਹੀਦੇ ਆ ਨਹੀਂ ਤਾਂ ਜਿਹੜੀ ਆ ਛੂਟ ਐਟ ਸਾਈਟ ਦੇ ਆਰਡਰ ਹੋਣਗੇ ਪੁਲਿਸ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਗਲੀਆਂ ਭੀੜੀਆਂ ਸੀਗੀਆਂ ਉਹ ਨਹੀਂ ਮੈਂ ਤਾਂ ਕਹਿੰਦਾ ਸ਼ਰਿਆਮ ਉਹ ਵੀਡੀਓ ਵੈਬਸਾਈਟ ਦੇ ਆਰਡਰ ਹੋਏ ਸਾਰੀਆਂ ਵੀਡੀਓ ਬਾਅਦ 'ਚ ਹੋਇਆ ਸਾਰੇ ਪਹਿਲੇ ਦਿਨ ਕਰਦੇ ਹੋ ਤੁਸੀਂ ਕਹਿਣਾ ਸੀਗਾ ਜੀ ਇਹਨਾਂ ਨੇ ਪਹਿਲੇ ਦਿਨ ਹੀ ਮਾਰਤੇ ਜਿਵੇਂ ਜੈਐਨਯੂ 'ਚ ਕੀਤਾ ਜਿਵੇਂ ਇਹਨਾਂ ਨੇ ਯੂਨੀਵਰਸਿਟੀਆਂ 'ਚ ਕੀਤਾ ਉਹ ਮੈਂ ਇਹਨਾਂ ਨੇ ਪਹਿਲੇ ਦਿਨ ਮਾਰਦਾ ਤੁਸੀਂ ਇਹ ਕਹਿਣਾ ਸੀ ਜੈਐਨਯੂ ਜੈਐਨਯੂ ਦੇ ਵਿੱਚ ਤੁਸੀਂ ਕਿਹੜੀ ਪੁਲਿਸ ਉੱਥੇ ਜਾਣ ਹੀ ਨਹੀਂ ਦਿੱਤੀ ਤੁਹਾਡੇ ਆਪਣੇ ਬੰਦੇ ਭੇਜੇ ਹੋਏ ਸੀਗੇ ਅਮਿਤ ਸ਼ਾਹ ਨੇ ਬੰਦੇ ਭੇਜੇ ਸੀ ਕੁੱਟਣ ਮਾਰਨ ਲਈ ਝੂਠ ਦੀ ਪੰਡ ਬੰਨੀ ਹੋਈ ਹੈ ਤੁਸੀਂ ਕਿੰਨੀਆਂ ਦੀ FIR ਦਰਜ ਹੋਈ ਹੈ ਦੱਸੋ ਮੈਨੂੰ ਇਹ ਨਹੀਂ ਦੱਸੋ ਜਦੋਂ ਦੇ ਵਿੱਚ ਜਿਹੜੇ 40 ਮੁੰਡੇ ਗਏ ਸੀ ਕਿੰਨੀਆਂ ਦੀ FIR ਦਰਜ ਕੀਤੀ ਕਿਸੇ ਦੀ ਨਹੀਂ ਕੀਤੀ ਪੁਲਿਸ ਉੱਥੇ ਤੁਹਾਡੇ ਕੋਲ ਫੋਟੋਆਂ ਹੈਗੀਆਂ ਗਈ ਸੀਗੀ ਉਹਨਾਂ ਦੀ ਫੇਸ ਆਈਡੈਂਟੀਫਿਕੇਸ਼ਨ ਕੀ ਹੋਈ ਔਰ ACP ਸਮਝਾਉਣ ਗਏ ਸੀ ਪਿਆਰ ਨਾਲ ਉਹਨਾਂ ਨੂੰ ਬੁਰਕੇ ਵਾਲੀਆਂ ਲੇਡੀਜ਼ ਨੇ ਮਾਰ ਮਾਰ ਕੇ ਇੱਟਾਂ ਅੱਧ ਮਰਿਆ ਕਰਤਾ ਔਰ ਉਹਨੂੰ ਚੁੱਕ ਕੇ ਜਦੋਂ ਲੈ ਕੇ ਗਏ ਨਰਸਿੰਗ ਹੋਮ ਤੱਕ ਸਾੜਨ ਦੀ ਗੱਲ ਹੋਈ ਉੱਤੇ ਨਰਸਿੰਗ ਹੋਮ ਸਾੜਿਆ ਉਤੋਂ ਫੇਰ ਦੁਬਾਰਾ ਚੁੱਕ ਕੇ ਉਹਨੂੰ ACP ਔਰ DCP ਦੋਨੋਂ ਜਿਹੜੇ ਆ ਦੂਸਰੀ ਗੱਲ ਦੂਜੇ ਹਸਪੀਟਲ ਚ ਲੈ ਕੇ ਜਾਂਦੇ ਨੇ ਔਰ 15 ਦਿਨਾਂ ਬਾਅਦ ਉਹਨੂੰ ਵਿਚਾਰੇ ਨੂੰ ਹੋਸ਼ ਆਉਂਦੀ ਅੱਜ ਉਹ ਆਪਣੇ ਘਰ ਅੱਜ ਵੀ ਅੱਧ ਮਰਿਆ ਉਹਦਾ ਇੱਕ ਪਾਸਾ ਦਿਮਾਗ ਦਾ ਜਿਹੜਾ ਡੈਮੇਜ ਕਰਤਾ ਜਿਹਦਾ ਪੂਰੇ ਸਿਰ ਨੂੰ ਕੰਟਰੋਲ ਉਹਦਾ ਜਵਾਬ ਕੌਣ ਦੇਗਾ ਇੱਕ ਵਾਰੀ ਇਹਨਾਂ ਦੇ ਮੂੰਹ ਚੋਂ ਨਿਕਲਿਆ 37 ਘੰਟੇ ਦਾ ਉਹ ਜਿਹੜਾ ਸ਼ਰਮਾ ਆਪਣਾ ਆਈਪੀ ਦਾ ਆਫੀਸਰ ਕੋਈ ਵੀ ਮਰਿਆ ਦਾ ਆਫੀਸਰ ਕੋਈ ਵੀ ਮਰਿਆ ਜਿਹੜਾ ਘਰੇ ਲਿਆ ਕੇ ਆਮ ਆਦਮੀ ਪਾਰਟੀ ਦੇ ਉਸ ਪਾਰਸ਼ਦ ਨੇ ਉਹਦਾ ਕਤਲ ਕੀਤਾ 400 ਵਾਰ ਚਾਕੂ ਮਾਰੇ ਉਹਦੇ ਕੋਈ ਵੀ ਜਿਹੜਾ ਮਾਰਿਆ ਉਹਦੀ ਜ਼ਿੰਮੇਵਾਰੀ ਸਟੇਟ ਦੀ ਹੈ ਔਰ ਉਹਨੂੰ ਨਾਲੇ ਦੇ ਵਿੱਚ ਪੁਲਿਸ ਦੀ
ਰੱਜ ਕੇ ਕਰੋ ਪਰ ਦੇਸ਼ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੰਦੇ ਹੋ ਠੀਕ ਹੈ ਗੁਰਪ੍ਰੀਤ ਲੋ ਤੁਹਾਡੀ ਗੱਲ ਹੋ ਗਈ ਨਾ ਹੁਣ ਗੁਰਪ੍ਰੀਤ ਤੁਹਾਡੀ ਗੱਲ ਹੋ ਗਈ ਤੁਸੀਂ ਕਹਿ ਰਹੇ ਹੋ ਕਿ ਆਰਗੂਮੈਂਟ ਆ ਜਿਹੜਾ ਇਸ ਤਰੀਕੇ ਨਾਲ ਹੋਣਾ ਚਾਹੀਦਾ ਕਿ ਸਾਰੇ ਸਵਾਲ ਖੜੇ ਹੋਣੇ ਚਾਹੀਦੇ ਆ ਇੱਕ ਮਿੰਟ ਸੁਣ ਤੋ ਸਰ ਸੁਣ ਤੋ ਲੋ ਸਰ ਸੁਣ ਤੋ ਲੋ ਨਾ ਗੁਰਪ੍ਰੀਤ ਲੋ ਸੁਣ ਤੋ ਲੋ ਨਾ ਹਿੰਦੂ ਮੁਸਲਮ ਕਰਦੇ ਸਰ ਤੁਸੀਂ ਹੁਣ ਬੁਰਕੇ ਵਾਲੀਆਂ ਔਰਤਾਂ ਕਿਉਂ ਕਹਿ ਰਹੇ ਹੋ ਫਿਰ ਤੁਸੀਂ ਇਸ ਵੇਲੇ ਕਹਿੰਦੇ ਔਰਤਾਂ ਨੇ ਹਮਲਾ ਕੀਤਾ ਕਿਉਂ ਨਹੀਂ ਕਹਿੰਦੇ ਫਿਰ ਬੰਦਿਆਂ ਨਾਲ ਆ ਬਾਕੀਆਂ ਦਾ ਕਿਉਂ ਨਹੀਂ ਲੈਂਦੇ ਹਾਂ ਕਿਉਂ ਮਰੇ ਨੇ ਉੱਥੇ ਕਿਸੇ ਦਾ ਨਾਂ ਨਹੀਂ ਲਿਆ ਮੈਂ ਤੇ ਗਵਰਨਮੈਂਟ ਦਾ ਨਾਂ ਲਿਆ ਗਵਰਨਮੈਂਟ ਦਾ ਨਾਂ ਲੈ ਰਿਹਾ ਇੱਕ ਮਿੰਟ ਪਲੀਜ਼ ਗਵਰਨਮੈਂਟ ਦਾ ਨਾਂ ਲੈ ਗੱਲ ਕਰ ਰਹੇ ਹੋ ਆਪ ਪੁਲਿਸ ਦਾ ਰੋਲ ਦਾ ਨਾ ਕਹਿ ਰਿਹਾ ਮੈਂ ਪੁਲਿਸ ਦਾ ਰੋਲ ਬੋਲੋ ਬੋਲੋ ਪੁਲਿਸ ਉੱਥੇ ਕੰਟਰੋਲ ਇੱਕ ਮਿੰਟ ਗਵਰਨਮੈਂਟ ਲੋ ਤੁਹਾਡੀ ਗੱਲ ਆ ਗਈ ਹੁਣ ਗਵਰਨਮੈਂਟ ਲੋ ਇਹਦਾ ਨਾਂ ਕਰੋ ਪਲੀਜ਼ ਗੁਰਪ੍ਰੀਤ ਲੋ ਇਹਦਾ ਨਾ ਕਰੋ ਪਲੀਜ਼ ਪਲੀਜ਼ ਇਹਦਾ ਨਾ ਕਰੋ ਸਾਰਿਆਂ ਨੂੰ ਪਤਾ ਹੈ ਹੈੱਡ ਕਾਂਸਟੇਬਲ ਡੈਥ ਹੋਈ ਹੈ ਸਾਰਿਆਂ ਨੂੰ ਪਤਾ ਸਾਰਿਆਂ ਨੂੰ ਪਤਾ ਅੰਕਲ ਡੈਥ ਹੋਈ ਹੈ ਸਾਨੂੰ ਪਤਾ ਨਾਲੇ ਚੋਂ ਅੱਜ ਕੱਲ੍ਹ ਲਾਸ਼ਾਂ ਮਿਲਦੀਆਂ ਵੀ ਇਹ ਕੌਣ ਜ਼ਿੰਮੇਵਾਰ ਹੈ ਕੌਣ ਦੱਸੂਗਾ ਔਰ ਦੂਸਰੀ ਗੱਲ 36 ਘੰਟੇ ਦਾ ਜਿਹੜਾ ਮੈਜ਼ਰਮੈਂਟ ਆ ਉਹ ਕੀ ਹੈ ਐਤਵਾਰ ਨੂੰ ਸਾਰਾ ਕੁਝ ਸ਼ੁਰੂ ਹੁੰਦਾ ਜਾ ਕੇ 24 ਤਰੀਕ ਨੂੰ 25 ਨੂੰ ਤੇ 26 ਦੀ ਰਾਤ ਨੂੰ ਜਾ ਕੇ ਖਤਮ ਹੁੰਦਾ ਇਹਨਾਂ ਦੇ ਬਣ ਸਾਡੇ ਮੁਤਾਬਕ 72 ਘੰਟੇ ਬਣਦੇ ਇਹਨਾਂ ਦੇ ਮੁਤਾਬਕ ਬਣਦੇ ਆ 36 ਘੰਟੇ ਕਿਵੇਂ ਬਣਦੇ 36 ਘੰਟੇ ਪਹਿਲੀ ਪੁਲਿਸ ਨੂੰ ਕਾਲ ਜਦੋਂ ਤੋਂ ਗਈ ਉਦੋਂ ਤੋਂ ਇਹਨਾਂ ਨੇ ਰਿਕਾਰਡ ਸ਼ੁਰੂ ਕੀਤਾ ਔਰ ਜਦੋਂ ਲਾਸਟ ਕਾਲ ਗਈ ਆ ਉਦੋਂ ਤੋਂ ਸ਼ੁਰੂ ਕੀਤਾ ਉਹਦੇ ਹਾਂ ਉਹਦੇ 'ਚ ਉਹ ਕਹਿੰਦੇ ਉਹਦੇ ਵਿਚਾਲੇ ਜਿਹੜਾ ਪੀਰੀਅਡ ਹੈ ਉਹ 36 ਘੰਟੇ ਦਾ ਉਹਦੇ ਬਾਅਦ ਉਦੋਂ ਪਹਿਲਾਂ ਵੀ ਕੁਝ ਹੋਇਆ ਉਦੋਂ ਬਾਅਦ ਵੀ ਕੁਝ ਹੋਇਆ ਤੁਹਾਨੂੰ ਅਮਿਸ਼ਾ ਤੇ ਵਿਸ਼ਵਾਸ ਨਹੀਂ ਹੈਗਾ ਪ੍ਰਸੰਨ ਨਹੀਂ ਮੈਨੂੰ ਇਹ ਲੱਗਦਾ ਜਾਣਕਾਰੀ ਸਾਂਝੀ ਕਰ ਰਹੇ ਆ ਤੁਹਾਨੂੰ ਵਿਸ਼ਵਾਸ ਕਿੰਨੇ ਆ ਫਿਰ ਨਹੀਂ ਨਹੀਂ ਅਮਿਤ ਸ਼ਾਹ ਜੇ ਅਮਿਤ ਸ਼ਾਹ ਚਾਹੁੰਦਾ ਇੱਕ ਮਿੰਟ ਜਾਂ ਤੇ ਅਮਿਤ ਸ਼ਾਹ ਮੰਨੇ ਕਿ ਉਹਦੇ 'ਚ ਸ਼ਕਤੀ ਨਹੀਂ ਹੈ ਇੰਨੀ ਕਿ ਦੰਗਿਆਂ ਨੂੰ ਹਟਾ ਸਕੇ ਜੇ ਉਹ ਹੋਮ ਮਿਨਿਸਟਰ ਹੈ ਜੇ ਥੋੜੀ ਜਿਹੀ ਵੀ ਸ਼ਰਮ ਹੁੰਦੀ ਉਹਨੂੰ ਰਿਜ਼ਾਈਨ ਕਰਨਾ ਚਾਹੀਦਾ ਕੋਈ ਸਰਕਾਰ ਠੀਕ ਹੈ ਸਰ ਕਾਰਵਾਈ ਕਰੀਓ ਕਾਰਵਾਈ ਕਰੀਓ ਅਸੀਂ ਠੀਕ ਹੈ ਸਰ ਇੱਕ ਮਿੰਟ ਗੁਰਪ੍ਰੀਤ ਲੈ ਪ੍ਰਸਮ ਜੀ ਸਰ ਚਲੋ ਪ੍ਰਸਮ ਮਨਜੀਤ ਸਿੰਘ ਤੋਂ ਆਪਾਂ ਜਵਾਬ ਲੈਂਦੇ ਨਹੀਂ ਤੁਹਾਡੇ ਤੋਂ ਲੈ ਲੈਂਦੇ ਹਾਂ ਪੁਲਿਸ ਤੇ ਜਿਹੜਾ ਪੁਲਿਸ ਦੀਆਂ ਵੀਡੀਓ ਵਾਇਰਲ ਹੋਈਆਂ ਵੀਡੀਓ ਕਲਿੱਪਸ ਪੁਲਿਸ ਦੀਆਂ ਪੱਥਰ ਮਾਰ ਦੇ ਗੁਰਪ੍ਰੀਤ ਲੋ ਸਵਾਲ ਸੁਣ ਬਿਲਕੁਲ ਠੀਕ ਹੈ ਜ਼ਰੂਰੀ ਕੀ ਪੁਲਿਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਇੱਕ ਮਿੰਟ ਪਲੀਜ਼ ਗੁਰਪ੍ਰੀਤ ਲੋ ਪੁਲਿਸ ਦੀ ਇਨਕੁਆਇਰੀ ਕੌਣ ਕਰੂਗਾ ਕੀ ਕਾਰਵਾਈ ਕਰੀਏ ਦੱਸੋ ਉਧਰਲੇ ਪਾਸਿਓਂ ਲਗਾਤਾਰ ਪੱਥਰਬਾਜ਼ੀ ਹੋ ਰਹੀ ਹੈ ਔਰ ਪੁਲਿਸ ਨੂੰ ਗੋਲੀ ਚਲਾਉਣ ਦਾ ਉਦੋਂ ਤੱਕ ਹੁਕਮ ਨਹੀਂ ਹੈ ਨਾ ਪੁਲਿਸ ਨੇ ਗੋਲੀ ਮਾਰੀ ਹੈ ਤੇ ਜੇ ਪੁਲਿਸ ਵਾਲਿਆਂ ਨੇ ਅੱਗੋਂ ਵਾਪਸ ਉਹਨਾਂ ਦੇ ਪੱਥਰ ਮਾਰਤਾ ਕਿਹੜਾ ਗੁਨਾਹ ਕੀਤਾ ਉਹਨਾਂ ਨੇ ਕਿਉਂ ਨਾ ਕਰਦੇ ਆਪਣੀ ਸੇਫਟੀ ਵਾਸਤੇ ਕੀ ਉਹ ਵੀ ਇਨਸਾਨ ਨੇ ਉਹਨਾਂ ਦਾ ਹਿਊਮਨ ਰਾਈਟਸ ਹੈ ਨਹੀਂ ਕਿ ਤੁਸੀਂ ਉਹਨਾਂ ਦਾ ਤੁਹਾਡਾ ਜਵਾਬ ਆ ਗਿਆ ਸਰ ਗੁਰਪ੍ਰੀਤ ਲੋ ਘੁੱਟ ਘੁੱਟ ਕੇ ਤੁਹਾਡਾ ਜਵਾਬ ਆ ਗਿਆ ਸਰ ਗੱਲਾਂ ਕਰਦੇ ਨੇ ਰੀਤਾ ਮਹਿਤਾ ਕੀ ਪੁਲਿਸ ਦਾ ਹਿਊਮਨ ਰਾਈਟਸ ਨਹੀਂ ਹੈਗਾ ਮੈਂ ਇਹ ਪੁੱਛਣਾ ਚਾਹੁੰਦਾ ਪੁਲਿਸ ਨੂੰ ਉਹਦਾ ਬਚਾਅ ਕਰਨ ਦਾ ਹੱਕ ਨਹੀਂ ਡੀਸੀਪੀ ਇੱਕ ਮਿੰਟ ਸਰ ਸੁਣ ਲਿਆ ਤੁਹਾਡਾ ਜਵਾਬ ਹੀ ਲੈ ਰਿਹਾ ਸਰ ਨਹੀਂ ਮੈਂ ਇਹ ਗੱਲ ਦੇਖ ਰਹੀ ਜਦ ਦੀ ਡਿਬੇਟ ਸ਼ੁਰੂ ਹੋਈ ਹੈ ਢਿੱਲੋਂ ਸਾਹਿਬ ਨੂੰ ਜੋ ਪੁਲਿਸ ਵਾਲੇ ਦੋ ਮਰੇ ਨੇ ਚਾਹੇ ਇੱਕ ਹਵਲਦਾਰ ਸੀ ਚਾਹੇ ਉਹ ਡੀਐਸਪੀ ਸੀ ਉਹਨਾਂ ਦਾ ਇੰਨਾ ਦਰਦ ਹੈ ਬਾਰ ਬਾਰ ਉਹਦਾ ਜ਼ਿਕਰ ਕਰ ਰਹੇ ਨੇ ਜਿਹੜੇ 52 ਨਿਰਦੋਸ਼ ਬੰਦੇ ਉੱਥੇ ਮਰੇ ਨੇ ਉਹਨਾਂ ਨੂੰ ਤੁਸੀਂ ਟਾਰਗੇਟ ਕਰ ਰਹੇ ਹੋ ਕਿ ਬੁਰਖੇ ਵਾਲੀ ਮੁਸਲਮਾਨੀਆਂ ਮਾਰ ਰਹੀਆਂ ਸੀ ਤੁਸੀਂ ਸ਼ਰਮ ਕਰ ਲਓ ਹਾਲੇ ਵੀ ਤੁਸੀਂ ਹਿੰਦੂ ਮੁਸਲਮਾਨ ਕਰ ਰਹੇ ਹੋ ਤੁਸੀਂ ਕਰ ਰਹੇ ਹੋ ਜਦੋਂ ਉੱਥੇ ਪੱਥਰ ਵੱਜ ਰਹੇ ਸੀਗੇ ਤਾਂ ਉਹ ਦੇਖ ਰਹੇ ਸੀ ਵੀ ਹਿੰਦੂ ਨੂੰ ਪੱਥਰ ਵੱਜ ਰਹੇ ਤੇ ਮੁਸਲਮਾਨ ਨੂੰ ਪੱਥਰ ਵੱਜ ਰਹੇ ਇਹ ਕਾਮਨ ਜੋ ਕਾਮਨਲ ਤੁਸੀਂ ਕ੍ਰਾਈਸਿਸ ਪੂਰੇ ਹਿੰਦੁਸਤਾਨ ਚ ਖੜੇ ਕੀਤੇ ਨੇ ਇਹਦਾ ਅੰਤ ਕਦ ਹੋਊਗਾ ਮੈਂ ਪੁੱਛਣਾ ਚਾਹਨੀ ਆ ਜਿਹੜਾ ਵਾਇਰਸ ਤੁਸੀਂ ਗੰਦਗਾ ਫੈਲਾ ਰਹੇ ਹੋ ਹਿੰਦੂ ਮੁਸਲਮਾਨ ਦੇ ਨਾਮ ਦਾ ਇਹਦਾ ਅੰਤ ਕਦ ਹੋਊਗਾ ਚਾਹੇ ਉਹ ਡੀਸੀ ਉਹ ਹਿੰਦੁਸਤਾਨੀ ਹੈ ਉਹਦਾ ਦੋਸ਼ ਇਹੀ ਸੀ ਕਿ ਅਮਿਤ ਸ਼ਾਹ ਨੇ ਟਾਈਮ ਦੇ ਉੱਪਰ ਨਿਰਣੇ ਨਹੀਂ ਲਿੱਤਾ ਇਕਬਾਲ ਸਿੰਘ ਲਾਸਟ ਮਿੰਟ ਤੁਹਾਡਾ ਚਾਹੀਦਾ ਤੁਸੀਂ ਇੱਕ ਸੈਸ਼ਨ ਸੱਦਿਆ ਉੱਥੇ ਵਿਧਾਨ ਸਭਾ ਦਾ ਦਿੱਲੀ ਦੇ ਵਿੱਚ ਤੁਹਾਨੂੰ ਜੇ ਜਾਣਕਾਰੀ ਹੋਵੇ ਤਾਂ ਉਂਝ ਤੁਸੀਂ ਚਰਚਾ ਕਰਨੀ ਹੈ ਜਿਹੜੇ ਨਵੇਂ ਕਾਨੂੰਨ ਬਾਰੇ ਮੇਰਾ ਸਵਾਲ ਹੈਗਾ ਕਿ ਦਿੱਲੀ ਦੰਗਿਆਂ ਬਾਰੇ ਕੋਈ ਉੱਥੇ ਦਿੱਲੀ ਵਿਧਾਨ ਸਭਾ ਵਿੱਚ ਚਰਚਾ ਕਰਨੀ ਹੈ ਕੋਈ ਮਤਾ ਪਾਉਣਾ ਉੱਥੇ ਜਾਂ ਨਹੀਂ ਪਾਉਣਾ ਦੇਖੋ ਉਹ ਤਾਂ ਭਵਿੱਖ ਦੀ ਗੱਲ ਹੈ ਕੀ ਕਰਨਾ ਨਹੀਂ ਕੋਈ ਸੋਚਿਆ ਤਾਂ ਹੋਊਗਾ ਨਾ ਸਰ ਦਿੱਲੀ ਦੰਗੇ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਨਿੰਦਾ ਪ੍ਰਸਤਾਵ ਤਾਂ ਆਊਗਾ ਜਾਊਗਾ ਤੇ ਗੱਲ ਇਹ ਹੈ ਵੀ ਇਹਨਾਂ ਨੇ ਕੀ ਰੋਲ ਉੱਥੇ ਅਦਾ ਕੀਤਾ ਗੱਲ ਤਾਂ ਉਹਦੇ ਪਰ ਹੋਣੀ ਚਾਹੀਦੀ ਹੈ ਤੁਹਾਨੂੰ ਸਰਕਾਰ ਦਿੱਤੀ ਹੈ ਜੇ ਤੁਸੀਂ ਨਹੀਂ ਕੰਟਰੋਲ ਕਰ ਸਰਕਾਰ ਛੱਡ ਦਿਓ ਤੁਸੀਂ ਅੱਜ ਦੇਸ਼ ਡੁੱਬ ਰਿਹਾ ਬੈਂਕ ਬੰਦ ਹੋ ਰਹੇ ਦੰਗੇ ਹੋ ਰਹੇ ਕਿੱਥੇ ਚਲਾ ਗਿਆ ਦੇਸ਼ ਸਾਡਾ ਇਹਨਾਂ ਨੂੰ ਕੋਈ ਚਿੰਤਾ ਹੀ ਨਹੀਂ ਹੈਗੀ ਠੀਕ ਹੈ ਪ੍ਰਸਮ ਜੀ ਲਾਸਟ ਮਿੰਟ ਮੈਂ ਬਿਲਕੁਲ ਮੈਂ ਕਹਿੰਦਾ ਕਿ ਪਾਰਟੀਆਂ ਨੇ ਬਹੁਤੀ ਰਾਜਨੀਤੀ ਕੀਤੀ ਹੈ ਜਦੋਂ ਇਹ ਸਾਰਾ ਕੁਝ ਵਾਪਰ ਰਿਹਾ ਸੀ ਉਦੋਂ ਕਿਹੜੇ ਬੰਦੇ ਉੱਥੇ ਗਏ ਮੈਂ ਕਹਿੰਦਾ ਈਵਨ ਕਾਂਗਰਸ ਦਾ ਵੀ ਕੀ ਉਹ ਇੱਥੇ ਜਾ ਕੇ ਉਹਨਾਂ ਦੇ ਬੰਦੇ ਉਹਨਾਂ ਦਿਨਾਂ ਦੇ ਵਿੱਚ ਬਾਅਦ ਵਿੱਚ ਗਏ ਆ ਸਾਰਾ ਕੁਝ ਹੋਇਆ ਜੋ ਬਾਅਦ ਦੀਆਂ ਗੱਲਾਂ ਆ
ਕੀ ਉੱਥੇ ਜਾ ਕੇ ਖੜੇ ਹੋਏ ਜਿਵੇਂ ਮਹਾਤਮਾ ਗਾਂਧੀ ਖੜੇ ਹੋਏ ਸੀਗੇ ਜਾ ਕੇ ਵੈਸਟ ਬੰਗਾਲ ਦੇ ਦੰਗਿਆਂ ਦੇ ਵਿੱਚ ਕਿ ਪਹਿਲਾਂ ਗੋਲੀ ਮੈਨੂੰ ਲੱਗੂਗੀ ਪਹਿਲਾਂ ਪੱਥਰ ਮੈਨੂੰ ਲੱਗੂਗਾ ਜੇ ਤੁਸੀਂ ਇੱਕ ਦੂਜੇ ਨੂੰ ਮਾਰਿਆ ਇਹੋ ਜਿਹੀ ਕਿਸੇ ਲੀਡਰ ਨੇ ਜ਼ਰੂਰਤ ਨਹੀਂ ਕੀਤੀ ਨਾ ਕੇਜਰੀਵਾਲ ਨੇ ਕੀਤੀ ਕੇਜਰੀਵਾਲ ਜੇ ਚਾਹੁੰਦਾ ਤਾਂ ਉਹਦੇ ਵਿੱਚ ਕਾਫੀ ਭੂਮਿਕਾ ਕਰ ਸਕਦਾ ਸੀ ਆਪਣੇ MLA ਨੂੰ ਲੈ ਕੇ ਉੱਥੇ ਇਹ ਵੀ ਅਮਿਤ ਸ਼ਾਹ ਨੂੰ ਜਾ ਕੇ ਅਮਿਤ ਸ਼ਾਹ ਨੂੰ ਪਾਰਟੀ ਕਟਹਿਰੇ ਚ ਕਾਂਗਰਸ ਕਟਹਿਰੇ ਚ ਖੁਦ ਬੀਜੇਪੀ ਖੁਦ ਕਟਹਿਰੇ ਚ ਸਾਰੇ ਕਟਹਿਰੇ ਚ ਸਣੇ ਪੁਲਿਸ ਕਟਹਿਰੇ ਚ ਬਿਲਕੁਲ ਹਾਂ ਚਲੋ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ ਗੁਰਪ੍ਰੀਤ ਢਿੱਲੋਂ ਤੁਹਾਡਾ ਬਹੁਤ ਧੰਨਵਾਦ ਰੀਤਾ ਮਹਿਤਾ ਤੁਹਾਡਾ ਬਹੁਤ ਧੰਨਵਾਦ ਇਕਬਾਲ ਸਿੰਘ ਤੁਹਾਡਾ ਬਹੁਤ ਧੰਨਵਾਦ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਨਾ ਪੈਨਲਿਸਟ ਦੇ ਵਿਚਾਲੇ ਜਿਹੜੇ ਸਿਆਸਤਦਾਨ ਹੈਗੇ ਆ ਉਹਨਾਂ ਸਿਆਸਤਦਾਨਾਂ ਨੂੰ ਸੰਜੀਦਗੀ ਨਾਲ ਇਸ ਡਿਬੇਟ ਦੇ ਵਿੱਚ ਪਾਰਟੀਸਪੇਟ ਕਰਨ ਦਿੱਤਾ ਜਾਵੇ ਪਰ ਇਹ ਸਿਆਸਤਦਾਨ ਨਹੀਂ ਚਾਹੁੰਦੇ ਕਿਉਂਕਿ ਜਦੋਂ ਸੰਜੀਦਗੀ ਨਾਲ ਡਿਬੇਟ ਹੋਊਗੀ ਤਾਂ ਕਈ ਸਵਾਲਾਂ ਦੇ ਜਵਾਬ ਦੇਣੇ ਔਖੇ ਹੋ ਜਾਣਗੇ ਇਸ ਲਈ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲ ਰਹੇ ਅਤੇ ਇਸੇ ਕਰਕੇ ਮੈਂ ਬਹੁਤ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਮੈਂ ਵੀ ਸੰਜੀਦਗੀ ਨਾਲ ਇਸ ਚਰਚਾ ਵਿੱਚ ਪਾਰਟੀਸਪੇਟ ਕਰਾਂ ਪਰ ਉਹ ਸੰਜੀਦਗੀ ਆ ਜਿਹੜੀ ਉਹ ਜੋਸ਼ ਵਿੱਚ ਅਤੇ ਹੋਸ਼ ਵਿੱਚ ਅਤੇ ਗੁੱਸੇ ਵਿੱਚ ਬਲਦੀ ਗਈ ਉਸ ਲਈ ਮੈਂ ਮਾਫ਼ੀ ਚਾਹੁੰਦਾ ਪਰ ਦਿੱਲੀ ਦੰਗਾ ਦੀ ਕ੍ਰੋਨੋਲੋਜੀ ਕੀ ਹੈਗੀ ਆ ਉਹ ਤੁਹਾਨੂੰ ਸਮਝ ਆ ਚੁੱਕੀ ਹੋਵੇਗੀ ਦਿੱਲੀ ਪੁਲਿਸ ਨੂੰ ਸ਼ਾਬਾਸ਼ੀ ਕਿਹੜੀ ਨੂੰ ਦਿੱਤੀ ਜਾ ਰਹੀ ਹੈ ਦਿੱਲੀ ਪੁਲਿਸ ਨੇ ਕਿਹੜੀ ਨੇ ਕਿਹੜਾ ਕੰਮ ਕੀਤਾ ਹੈਗਾ ਉਸ ਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ ਕੌਣ ਕੌਣ ਇਸ ਵਿੱਚ ਸ਼ਾਮਿਲ ਸੀ ਅਤੇ ਉਹਨਾਂ ਪੋਲੀਟੀਸ਼ਨਾਂ 'ਤੇ ਵੀ ਲਗਾਮ ਕੱਸਣੀ ਚਾਹੀਦੀ ਹੈ ਜਿਨ੍ਹਾਂ ਨੇ ਭੜਕਾਊ ਬਿਆਨਬਾਜ਼ੀ ਕੀਤੀ ਜਿਨ੍ਹਾਂ ਨੇ ਹੇਟ ਸਪੀਚ ਕੀਤੀ ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਹੈ ਉਹਨਾਂ ਬਾਰੇ ਸਵਾਲ ਜਵਾਬ ਹੋਣਗੇ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਮੁੱਦੇ ਪੱਕਦੇ ਰਹਿਣਗੇ ਅਤੇ ਫਿਰ ਡਿਬੇਟ ਕਰੂੰਗਾ ਜ਼ਰੂਰ ਬਹੁਤ ਧੰਨਵਾਦ।